जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। दोस्तों, आज असी अपने भरा एडवोकेट साढ़े जिहड़े बड़े फेमस ने एडवोकेट खुरमी साहब, जिहड़े कि हिंदू दी मतलब हिंदू समाज के जिन्हें भी साढ़े भरा ने उन्होंने सारे मैटर केस कुछ देखते हैं, मेरे भी काफ़ी केस जिहड़े देखते हैं, जिन्हें विच मेरे नाल बड़ा ही धक्का भी होया सीगा, वो केसां दी भी सारी वेरीफिकेशन यही करते हैं, सब कुछ यही देखते हैं। तो गल हैगी अज अमृतपाल ते खालिस्तान के मुद्दे की। अमृतपाल जिहड़ा कि पंजाब का माहौल खराब कर रहा है, दोस्तों मैं पहला भी किन्नी वारी कई चैनलों से बोल चुका वा कि ਇਹ ਉਹ ਸ਼ਖਸ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ। ਬਾਰ ਬਾਰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਆਵਾਜ਼ ਨੂੰ ਕਿਉਂ ਉਠਾਇਆ ਜਾ ਰਿਹਾ ਹੈ, ਜਦਕਿ ਖਾਲਿਸਤਾਨ ਦਾ ਕੁਛ ਵੀ ਲੈਣਾ ਦੇਣਾ ਪੰਜਾਬ 'ਚ ਨਹੀਂ ਹੈਗਾ, ਨਾ ਕੋਈ ਨਾਮ ਹੈ ਨਾ ਕੋਈ ਲੈਣਾ ਦੇਣਾ ਹੈ। ਅੱਜ ਉਹੀ ਡਿਸਕਸ਼ਨ ਲਈ ਮੈਂ ਆਪਣੇ ਭਰਾ ਐਡਵੋਕੇਟ ਖੁਰਮੀ ਸਾਹਿਬ ਕੋਲ ਆਇਆ ਸੀਗਾ ਕਿ ਖੁਰਮੀ ਸਾਹਿਬ, ਇੱਕ ਬੰਦਾ ਜਾਣ ਕੇ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ਾਂ ਰਚ ਰਿਹਾ, कोशिश कर रहा है, इनू किदां ठल पवाई जाए, किदां रोकिया जाए, सरकारां भी नहीं सोच रही। मैं कई चैनलों पर बोल चुका कि साडे देश के प्रधानमंत्री प्राइम मिनिस्टर मोदी साहब क्यों नहीं सोचा जा रहा पंजाब बारे, जां मान साहब लगा लो, सीएम साहब साडे भगवंत मान साहब, कि शेर साडे देश के प्रधानमंत्री हो, शेर साडे देश के सीएम हो, और फिर भी आपां सोची जा रहे हैं। कल दे न्यूज़ चैनल तक मैं खबर देखी थी कि खालिस्तान नूं कनेडा दे प्रधानमंत्री साहब ने जो अपने उधरों की जड़ियां एजेंसियां कहा होगा कि खालिस्तान की जी वोटिंग है कनेडा ही रोकी जाए। मतलब मैं कहना वोटिंग कनेडा हो, खालिस्तान कनेडा च बने, अमरीका च बने, जिते मर्जी बने, साडे पंजाब च नाम ना हो। खुरमी साहब मैं एक बेनती तुहानू यह चाहना वा, तुहाडे नाल गल करना चाहना वा कि बड़ी दुनिया सानू देखती होगी लाइव, तो उस तो बाद बड़े शेयर भी होणगे, बड़े लोग बोलणगे भी, कोई चंगा ही बोलन कोई माड़ा ही बोलणगे। तुसीं एक चीज़ दसो कि खालिस्तान का कोई नाम नहीं है, कोई लेना नहीं है, कोई देना नहीं है, ये फिर दोबारा क्यों माहौल खराब करने की गल्लां वल जा रहे हैं, पंजाब नूं क्यों तोड़ रहे हैं, क्यों कर रहे हैं, आप किदां बयान करा सी, किदां रोकीए, ते तुसीं दसो दो शब्द। जय श्री राम अरोड़ा जी, जय श्री राम सारे मेरे भरावां नूं, मेरे सनातनी भरावां नूं, हिंदू भरावां नूं, ते सिख भरावां नूं, सति श्री अकाल। जिहड़ा ये माहौल खराब हो रहा पंजाब दे विच अज, ये पहले भी थानू सारे नू पता है, जदों पिंडा वाले नू सेंटर दी सरकार ने प्रमोट किया पंजाब दे विच, उदों भी ये माहौल खराब होया पंजाब दे विच, पॉलिटिक्स का लालच दे के सेंटर गवर्नमेंट कांग्रेस जी नू लैके आई पंजाब दे विच पिंडा वाले नू, उस वेले भी सेम यही पोजिशन सी, यूथ नू पिछे लगाया गया सीगा, पर जिहड़ी अज पोजिशन है वह उस तो भी ज़्यादा वर्स्ट बनती जा रही है। अमृतपाल वर्गे नूं लिया के पंजाब दे विच चाल लग रही है सरकारां दी, या कुछ इदां दी एजेंसियां जिहड़ियां बाहर बैठ के काम करा रही ने, पर जिहड़ी सब तो ज़्यादा दुख की गल है, सुप्रीम कोर्ट जिहड़ी साडी ऑनरेबल सुप्रीम कोर्ट है, उन्होंने एक इदां दा ऑर्डर पास किया होया वा जिहदा हवाला दे के ये हर बार बच जाते हैं, क्योंकि थानू पता है 84 तो बाद या उस तो पहले खालिस्तान का नारा लगाना, ਪਿੰਡਰਾਂ ਵਾਲੇ ਦੀ ਫੋਟੋ ਲਗਾਉਣਾ ਜਾਂ ਕੋਈ ਇਦਾਂ ਦਾ ਪੋਸਟਰ ਲਗਾਉਣਾ ਬਿਲਕੁਲ ਬੈਨ ਸੀ ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ। ਇੱਕ ਚੀਜ਼ ਇੱਕ ਭਾਰਤ ਸਰਕਾਰ ਨੇ ਕਹਿਤਾ, ਠੀਕ ਹੈ ਜੀ, ਇੱਕ ਭਾਰਤ ਸਰਕਾਰ ਉਸ ਟਾਈਮ ਮਾਨਯੋਗ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀਗੀ, ਇੱਕ ਭਾਰਤ ਸਰਕਾਰ ਨੇ ਕਹਿਤਾ ਪਿੰਡਰਾਂ ਵਾਲਾ ਅੱਤਵਾਦੀ ਹੈ, ਠੀਕ ਹੈ ਜੀ, ਕਿਆ ਉਹਦੇ ਪੰਜਾਬ 'ਚ ਪੋਸਟਰ ਲਗਾਉਣਾ ਜਾਇਜ਼ ਹੈ? ਤੁਸੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਰੋੜਾ ਜੀ, ਵੀ ਇੱਕ ਨਾ ਸੁਪਰੀਮ ਕੋਰਟ ਆਨਰੇਬਲ ਨੇ ਆਰਡਰ ਕਰਤਾ ਸੀਗਾ ਕਿ ਮੰਗ ਰੱਖਣੀ ਜਾਇਜ਼ ਹੈ, ਮੰਗ ਕੋਈ ਵੀ ਕਿਸੇ ਰੱਖ ਸਕਦਾ ਵਾ ਕੰਸਟੀਟਿਊਸ਼ਨ ਦੇ ਹਿਸਾਬ ਨਾਲ, ਪਰ ਜਿਹੜੀ ਉਹ ਹੁਣ ਆਰਡਰ ਹੈਗਾ ਵਾ ਉਹ ਚੀਜ਼ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ ਉਹ ਉਸ ਆਰਡਰ ਦਾ ਹਵਾਲਾ ਦੇ ਕੇ ਉਸ ਆਰਡਰ ਦਾ ਬਹਾਨਾ ਬਣਾ ਕੇ ਹੀ ਉਸ ਉਹ ਮਾਹੌਲ ਖਰਾਬ ਕੀਤਾ ਜਾ ਰਿਹਾ। ਉਹ ਆਰਡਰ ਇੱਕ ਸਿੰਪਲ ਸੀਗਾ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਐਜ਼ ਪਰ ਕੰਸਟੀਟਿਊਸ਼ਨ ਮੰਗ ਰੱਖੀ ਜਾ ਸਕਦੀ ਹੈ, ਪਰ ਹੁਣ ਕੀ ਹੋ ਰਿਹਾ ਵਾ ਉਹ ਮੰਗ ਨੂੰ ਹਿੰਦੂਆਂ ਦਾ ਜਾਂ ਜਿਹੜੀਆਂ ਹੋਰ ਕਮਿਊਨਿਟੀਜ਼ ਨੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਉਹਨਾਂ 'ਚ ਪੈਦਾ ਕਰਕੇ ਹਿੰਦੂਆਂ ਨੂੰ ਤੇ
चाहे वह क्रिश्चन है चाहे वह दूसरिया कम्युनिटीज ने उन्होंने उत्ते डर का माहौल पैदा करके उन्होंने उत्ते थोपिया जा रहा है तलवारा लैके सड़कों के उत्ते मुजाहरे करने खालिस्तान के नाल कितने भी सुप्रीम कोर्ट ने नहीं किया धमकियां देनिया दूसरे कम्युनिटीज में चाहे वह हिंदू साड़ी कम्युनिटी है चाहे क्रिश्चन कम्युनिटी है उन्होंने धार्मिक काम बंद करने तुसी कल देखा करवा चौथ के उत्ते एस जी पी सी के एक जनरल सैकटरी ने एक भाई ने जिन्हें अपने आप भाई कहता पिया वै उन्हें गलत शब्दावली यूज की कोई कई इदा दिख जथेबंदियां ने जिन्होंने माड़ा माहौल पंजाब बनाने लिए हिंदुओं को टारगेट करना शुरू किया इस सारे चीजा के करके पंजाब दे विच जिन्नी भी इंडस्ट्री है साड़ी भज रही है पंजाब छड़ के इन्ना डर का माहौल है कोई भी वड्डी इंडस्ट्रीज अज पंजाब दे विच अपनी यूनिट नहीं लगाना चाहता जिदे करके पंजाब दे विच बेरोजगारी वध रही है और उस बेरोजगारी करके पंजाब च नशा ते क्राइम वध रहा है साड़ी सेंटर गवर्नमेंट की एजेंसियां ऑलरेडी कह चुकियां ने कि जिहड़ा अमृतपाल आया वै ये किसी ना किसी साजिश के अंडर आया वै इन्होंने इंटैलीजेंस तो रिपोर्ट मंगाई हुई है स्टेट गवर्नमेंट इसकी इंटैलीजेंस तो रिपोर्ट मंगा चुकी है कई मंत्री सीएम साहब ये अगेंस्ट अमृतपाल के अगेंस्ट कह चुके हैं कि ये बाहरों प्लैन करके भेजा हुआ बंदा वै पर पता नहीं क्यों इस बंदे नूं फिर भी नथ नहीं पाई जा रही शरेआम स्टेजा से खड़ के हिंदुआ के अगेंस्ट क्रिश्चन के अगेंस्ट मुसलमाना के अगेंस्ट दूजे कम्युनिटीज के अगेंस्ट बोलता है इन्हू रोकया नहीं जाता यदि स्टेज लगा का हुक्म कितों आता वै कौन इन परमिट करता वै कौन इन परमिशन दिता अज तक यह चीज नहीं समझ लगी इसकी फंडिंग कितों आ रही है जड़ा मीडिया इन प्रमोट नहीं करता उस मीडिया धमकियां दिता वै जड़ा मीडिया इन प्रमोट कर रहा वै वह सिर्फ इन्हों की कम्युनिटी का बंदे है जेडे कि रोज कैमरे लैके मोबाइल चक के तुरे हुए ने पिछे अमृतपाल के पिछे एकदम यह अमृतपाल इदा कि छा गया जिन्हों स्टेजा मिल रही ने जिन्हों इना इना फंडिंग आ रही है यह सारा एजेंसियां देख रही ने पर सुप्रीम कोर्ट के जरा ऑर्डर एक पास होया कि तुसी मंग रख सकते हो उसनों गलत तरीके नाल पंजाब दे विच हुण लिया जा रहा है और असी बहुत जल्दी जिवें आपां डिस्कस किया वै पंजाब दे विच शांति लियाण लई द्वारती ऑनरेबल सुप्रीम कोर्ट के उस ऑर्डर के अगेंस्ट असी रिव्यू करन फाइल जा रहे हैं सुप्रीम कोर्ट के विच रिव्यू फाइल करांगे उस ऑर्डर के अगेंस्ट जिस दे विच इन्हां ने प्रोपर जिहड़ी इह मंग हैगी है रखी सी सुप्रीम कोर्ट ने अलाउ कीती सी कि सिर्फ मंग रख सकदे हो पर वह मंग जिहड़ी है हुण वह दूसरे कम्युनिटीज नूं धमकी बनती जा रही है उस ऑर्डर के अगेंस्ट असी सुप्रीम कोर्ट के विच ਸਾਡੇ ਵੱਲੋਂ ਮੈਂ ਖੁਦ ਇਹ ਚੀਜ਼ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਫਾਈਲ ਕਰਦੇ ਹਾਂ ਬਿਲਕੁਲ ਖੁਰਮੀ ਸਾਹਿਬ ਇਹ ਚੀਜ਼ ਚਾਹੀਦੀ ਵੀ ਹੈਗੀ ਹੈ ਕਿ ਜਾਣ ਜਾਣ ਕੇ ਹਰ ਵਾਰ ਜਿਹੜਾ ਹਿੰਦੂ ਕੌਮ ਨੂੰ ਟਾਰਗੇਟ ਕਰਨਾ ਮਤਲਬ ਸਰਕਾਰ ਵੀ ਸ਼ਾਂਤ ਕਿਉਂ ਹੈ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਕਿ ਸਰਕਾਰ ਸ਼ਾਂਤ ਕਿਉਂ ਹੈ ਇਸ ਚੀਜ਼ ਨੂੰ ਬੜਾਵਾ ਕਿਉਂ ਦਿੱਤਾ ਜਾ ਰਿਹਾ ਵੈ ਕਿ ਅਸੀਂ ਲੋਕ ਆਪਣਾ ਹੱਕ ਜਦੋਂ ਵੀ ਕੁਛ ਲੈਣਾ ਹੁੰਦਾ ਹਿੰਦੂ ਸਮਾਜ ਨੇ ਅਸੀਂ ਦਰੀਆਂ 'ਤੇ ਬਹਿ ਕੇ ਲੈਂਦੇ ਹਾਂ ਅਸੀਂ ਜੇ ਇੱਕ ਆਪਣੇ ਸੀਐਮ ਦੀ ਮੰਗ ਕਰਦੇ ਸੀਗੇ ਹਿੰਦੂ ਸੀਐਮ ਚਾਹੀਦਾ ਜੇ ਹਿੰਦੂ ਸੀਐਮ ਹੁੰਦਾ ਤੇ ਅੱਜ ਇਹ ਕੰਮ ਨਾ ਹੁੰਦੇ ਚਲੋ ਸਾਡੇ ਜਿਹੜੇ ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ ਇੱਕ ਸਰਕਾਰ ਦੀ ਚਲੋ ਮੈਂ ਕਹਿੰਦਾ ਕਿ ਅਸੀਂ ਸਾਰੀ ਜ਼ਿੰਦਗੀ ਇੱਕ ਚੀਜ਼ ਦੇਖੀ ਆ ਅਕਾਲੀ ਦਲ ਦੇਖੀ ਹੈ ਜਾਂ ਬੀਜੇਪੀ ਦੇਖੀ ਹੈ ਜਾਂ ਆਪਣਾ ਕੀ ਕਹਿੰਦੇ ਆਪਣਾ ਕਾਂਗਰਸ ਠੀਕ ਹੈ ਜੀ ਅੱਜ ਸਾਡੇ ਪੰਜਾਬ ਨੂੰ ਇੱਕ ਨਵਾਂ ਚਿਹਰਾ ਮਿਲਿਆ ਹੋਇਆ ਚਲੋ ਟਾਈਮ ਲੱਗਦਾ ਹਰ ਚੀਜ਼ ਨੂੰ ਪਰ ਜਿਹੜਾ ਇਹ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੀਆਂ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਬੰਦਾ ਅੰਮ੍ਰਿਤਪਾਲ ਕਿੱਥੋਂ ਆ ਜਾਂਦਾ ਹੈ ਕਿੱਥੋਂ ਆਇਆ ਹੋਇਆ ਤੁਸੀਂ ਅਮਿਤ ਜੀ ਇੱਕ ਚੀਜ਼ ਦੇਖੋ ਨਾ ਕਿ ਜਦੋਂ ਭਿੰਡਰਾਂਵਾਲੇ ਦਾ ਮਰਡਰ ਹੋਇਆ ਸੀਗਾ ਉਸ ਵੇਲੇ ਸਾਡੇ ਜਿਹੜੇ ਸਿੱਖ ਭਰਾ ਸੀਗੇ ਪੰਜਾਬ ਦੇ ਵਿੱਚ ਜਿਹੜੇ ਸ਼ਾਂਤੀ ਚਾਹੁੰਦੇ ਸੀ ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਸੀਗਾ ਔਰ ਉਹਨਾਂ ਨੇ ਐਕਸੈਪਟ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈ ਸੀਗੀ ਕਿਉਂਕਿ ਕਾਂਗਰਸ ਨੇ ਹੀ ਉਹ ਅਟੈਕ ਕਰਵਾਇਆ ਸੀਗਾ ਭਿੰਡਰਾਂਵਾਲੇ ਦੇ ਉੱਤੇ ਜਿਹੜਾ ਮਰਡਰ ਸੀਗਾ ਭਿੰਡਰਾਂਵਾਲੇ ਦਾ ਗਵਰਨਮੈਂਟ ਵੱਲੋਂ ਆਰਡਰ ਹੋਇਆ ਸੀ ਇੱਕ ਚੀਜ਼ ਤੁਹਾਡੇ ਨਾਲ ਮੈਨੂੰ ਬਹੁਤ ਵਧੀਆ ਲੱਗੀ ਤੁਸੀਂ ਇਹ ਗੱਲ ਕਹੀ ਕਿ ਸਿੱਖ ਹਿੰਦੂ ਸਿੱਖ ਹੈ ਨੋ ਮਾਂ ਦਾ ਰਿਸ਼ਤਾ ਬਿਲਕੁਲ ਜੀ ਅਸੀਂ ਸਾਰੇ ਇਕੱਠੇ ਹਾਂ ਕੋਈ ਇਹ ਨਹੀਂ ਹੈ ਹਿੰਦੂ ਸਿੱਖ ਮੁਸਲਿਮ ਈਸਾਈ ਸਭ ਆਪਸ ਮੇਂ ਭਾਈ ਭਾਈ ਪਰ ਅਸੀਂ ਆਪਣੇ ਸਮਾਜ ਦਾ ਜੇ ਅਸੀਂ ਇਹ ਕਹਿੰਦੇ ਹਾਂ ਪੰਜਾਬ ਦੇ ਵਿੱਚ ਰਾਮ ਰਾਜ ਹੋਵੇ ਠੀਕ ਹੈ ਜੀ ਭਗਵਾਨ ਸ਼੍ਰੀ ਰਾਮ ਦਾ ਰਾਜ ਹੋਵੇ ਪੰਜਾਬ ਦੇ ਵਿੱਚ ਜੇ ਕਿੰਨਾ ਵਧੀਆ ਅਸੀਂ ਰਵਾਂਗੇ ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਹਿੰਦੂ ਕਮਿਊਨਿਟੀ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਹਾਂ ਪਰ ਇਹ ਜਿਹੜੇ ਇਹ ਸਾਡੇ ਨਾਲ ਵਿਤਕਰੇ ਕਰਦੇ ਹੈ ਠੀਕ ਹੈ ਜੀ ਸਾਨੂੰ ਆਪਣਾ ਹੱਥ ਕੋਈ ਵੀ ਹੈ ਦਰੀਆਂ 'ਤੇ ਬਹਿ ਕੇ ਲੈਣਾ ਪੈਂਦਾ ਵੀ ਅਸੀਂ ਕਿਉਂ ਖੇਡਦੇ ਹਾਂ ਅਸੀਂ ਕਿਉਂ ਪਿੜਦੇ ਹਾਂ ਠੀਕ ਹੈ ਜੀ ਅੱਜ ਸਾਡੀ ਕੌਮ ਨੂੰ ਸ਼ਰੇਆਮ ਟਾਰਗੇਟ ਕੀਤਾ ਜਾਂਦਾ ਪਿਆ ਸ਼ਰੇਆਮ ਧਮਕੀਆਂ ਭਰੇ ਫੋਨ ਸ਼ਰੇਆਮ ਧਮਕੀਆਂ ਤੁਸੀਂ ਇਹ ਸਾਲ ਕੋਈ ਵੀਡੀਓ ਪਾ ਰਹੇ ਨੇ ਮਤਲਬ ਮੈਂ ਕਹਿੰਦਾ ਕਾਹੜਾ ਕਿਸ ਚੀਜ਼ ਦੀ
ਕਿ ਸਾਨੂੰ ਚੈਲੰਜ ਡਰਾਣਾ ਮਤਲਬ ਕੀ ਹੈ ਅਮਿਤ ਜੀ? ਸਾਡੀ ਇਹਨਾਂ ਨੂੰ ਇਹਨਾਂ ਨੂੰ ਇੱਕ ਚੀਜ਼ ਮੈਂ ਦੱਸਦਾ ਵਾਂ ਕਿ ਸਾਡੀ ਹਿੰਦੂ ਕੌਮ ਨਾ ਡਰਨ ਵਾਲੀ ਨਹੀਂ ਹੈਗੀ, ਨਾ ਕਦੀ ਡਰਦੀ ਹੈ। ਸਨਾਤਨ ਧਰਮ ਯੁਗੋ ਯੁਗ ਬਹੁਤ ਵੱਡਾ ਵੈ ਅਮਿਤ ਜੀ। ਹਿੰਦੂ ਕੌਮ ਤਾਂ ਜਦੋਂ ਮੁਸਲਮਾਨਾਂ ਨੇ ਹਿੰਦੁਸਤਾਨ ਤੇ ਅਟੈਕ ਕੀਤਾ ਸੀਗਾ, ਮੁਗਲ ਆਏ ਸੀ ਉਦੋਂ ਨੀ ਡਰੀ। ਜੇ ਉਸ ਵੇਲੇ ਹਿੰਦੂ ਕੌਮ ਡਰ ਜਾਂਦੀ, ਅੱਜ ਹਿੰਦੂ ਖਤਮ ਹੋ ਜਾਂਦੇ। ਅੱਜ ਹਿੰਦੂ ਇੰਨਾ ਕੁ ਹਿੰਦੂਆਂ ਤੇ ਤਸ਼ੱਦਦ ਕੀਤਾ ਗਿਆ ਸੀਗਾ ਮੁਗਲਾਂ ਵੱਲੋਂ ਕਿ ਅੱਜ ਹਿੰਦੂ ਸਾਰੇ ਮੁਸਲਮਾਨ ਹੁੰਦੇ, ਪਰ ਜਿਹੜੀ ਕੌਮ ਉਦੋਂ ਨੀ ਡਰੀ ਹੁਣ ਕਿੱਥੋਂ ਡਰ ਜਾਏਗੀ? ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਜਿਹੜੇ ਸਿੱਖ ਹੈਗੇ ਨੇ ਉਹ ਸਾਡੇ ਜਿਹੜੇ ਵੱਡੇ ਭਰਾ ਨੇ, ਉਹ ਅੱਜ ਵੀ ਸਾਡੇ ਨਾਲ ਨੇ। ਜੇ ਕੁਛ ਕੁ ਖੋਤੇ ਹੈਗੇ ਨੇ ਜਿਹੜੇ ਬਾਹਰੋਂ ਫੰਡਿਡ ਹੈਗੇ ਨੇ, ਜਿਹੜੇ ਸਿਰਫ ਮੈਂ ਤੁਹਾਨੂੰ ਦੱਸਦਾ ਅੱਜ ਇਹਨਾਂ ਦਾ ਜਿਹੜਾ ਮੇਨ ਹੈ ਜਿਹੜਾ ਅਸੀਂ ਦੇਖ ਜਾ ਰਹੇ ਹਾਂ। ਮੈਂ ਤੁਹਾਡੀ ਗੱਲ ਬਿਲਕੁਲ ਸਹੀ ਆ ਪੱਕੀ, ਮੈਂ ਤੁਹਾਨੂੰ ਉਹੀ ਵਾਰ ਦੁਬਾਰਾ ਬੋਲ ਰਿਹਾ, ਹਿੰਦੂ ਸਿੱਖ ਮੁਸਲਿਮ ਇਸਾਈ ਸਭ ਆਪਸ ਮੇਂ ਭਾਈ ਭਾਈ, ਠੀਕ ਹੈ। ਮੈਂ ਇਹੀ ਗੱਲ ਤੁਹਾਨੂੰ ਦੁਬਾਰਾ ਬੋਲ ਰਿਹਾ, ਮੈਂ ਕਿਉਂ ਬੋਲ ਰਿਹਾ ਕਿ ਮੁਸਲਮਾਨ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ, ਠੀਕ ਹੈ ਜੀ, ਕ੍ਰਿਸਚਨ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ, ਸਿੱਖ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ। ਮਤਲਬ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ ਨਾ, ਜਿਹੜੀ ਬਾਹਰੋਂ ਫੰਡਿੰਗਾਂ ਦੇ ਸਿਸਟਮ, ਹੁਣ ਅੰਮ੍ਰਿਤਪਾਲ ਹੈ, ਸਿਮਰਨ ਜੀ ਤੁਸੀਂ ਮਾਨ ਲਗਾ ਲਓ, ਤੁਸੀਂ ਹਿਸਾਬ ਲਗਾ ਲਓ, ਗੱਲ ਸਮਝੋ ਕਿਉਂ ਹੋ ਰਿਹਾ। ਮੈਂ ਤੁਹਾਨੂੰ ਉਹੀ ਦੱਸਣ ਲੱਗਾ ਨਾ, ਉਹ ਫੰਡਿੰਗ ਸਿਸਟਮ ਕਿਉਂ ਹੈ, ਸਾਡੇ ਪੰਜਾਬ ਦੇ ਯੂਥ ਨੂੰ ਕਿਉਂ ਖਤਮ ਕੀਤਾ ਜਾ ਰਿਹਾ ਹੈ। ਫੰਡਿੰਗ ਉਹੀ ਕਰ ਸਕਦਾ ਹੈ ਜਿਹਦੇ ਕੋਲ ਐਕਸੈਸ ਪੈਸਾ ਹੋਵੇ, ਐਕਸੈਸ ਪੈਸੇ ਦੇ ਵਿੱਚ ਵੀ ਬੰਦਾ ਉਹੀ ਕੱਢ ਸਕਦਾ ਹੈ ਜਿਹਨੂੰ ਉਸ ਪੈਸੇ ਨੂੰ ਅੱਗੇ ਇਨਵੈਸਟ ਕਰਨ ਦਾ ਕੋਈ ਬੈਨੀਫਿਟ ਦੇਖਦਾ ਹੋਵੇ। ਇਹ ਕੌਣ ਇਨਵੈਸਟ ਕਰਦਾ ਹੈ ਅਰੋੜਾ ਜੀ? ਜਿਹੜੇ ਬਾਹਰ ਅਸਾਈਲਮ ਲੈ ਕੇ ਬੰਦੇ ਬੈਠੇ ਨੇ ਨਾ ਬਾਹਰਲੀਆਂ ਕੰਟਰੀਜ਼ ਦੇ ਵਿੱਚ, ਜਿਹੜੇ ਇੱਥੋਂ ਅੱਤਵਾਦ ਦਾ ਨਾਮ ਲੈ ਕੇ, ਜਿਓਨੋਸਾਈਡ ਦਾ ਨਾਮ ਲੈ ਕੇ ਬਾਹਰ ਜਾ ਕੇ ਅਸਾਈਲਮ ਲੈ ਕੇ ਬੈਠ ਗਏ ਬਾਹਰਲੀਆਂ ਕੰਟਰੀਜ਼ 'ਚ, ਆਸਟ੍ਰੇਲੀਆ, ਅਮੈਰੀਕਾ, ਕੈਨੇਡਾ, ਇੰਗਲੈਂਡ, ਇੱਦਾਂ ਦੀਆਂ ਵੱਡੀਆਂ ਕੰਟਰੀਜ਼ 'ਚ ਜਾ ਕੇ ਅਸਾਈਲਮ ਲੈ ਕੇ ਬੈਠ ਗਏ ਕਿ ਸਾਨੂੰ ਖਤਰਾ ਵਾ ਇੰਡੀਆ ਦੇ ਵਿੱਚ, ਤੇ ਇਹ ਚੀਜ਼ ਜਿਹੜੀ ਅਸੀਂ ਅਗਰ ਵਾਪਸ ਇੰਡੀਆ ਜਾਵਾਂਗੇ ਤੇ ਸਾਡੀ ਜਾਨ ਨੂੰ ਤੇ ਸਾਡੇ ਪਰਿਵਾਰ ਨੂੰ ਖਤਰਾ ਹੋਇਆ। ਉਹ ਅਸਾਈਲਮ ਲੈ ਕੇ ਬੈਠੇ ਨੇ। ਹੁਣ ਪਿਛਲੇ ਤੁਸੀਂ ਦੇਖਿਆ ਹੋਣਾ, 2 ਸਾਲ ਪਹਿਲੇ ਮੋਦੀ ਨੇ ਇੱਕ ਲਿਸਟ ਜਾਰੀ ਕਰਤੀ ਕਿ ਇਹ ਜਿਹੜੇ ਜਿੰਨੇ ਵੀ ਸਾਡੇ ਭਰਾ ਹੈਗੇ ਨੇ ਜਿਹੜੇ ਬਾਹਰ ਅਸਾਈਲਮ ਲੈ ਕੇ ਬੈਠੇ ਨੇ, ਉਹ ਇੰਡੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਕ੍ਰਾਈਮ ਦੇ ਵਿੱਚ ਨਹੀਂ ਇਨਵੋਲਵਡ, ਅਸੀਂ ਇਹਨਾਂ ਨੂੰ ਕਿਸੇ ਵੀ ਕੇਸ 'ਚ ਇਨਵੋਲਵ ਨਹੀਂ ਕਰਾਂਗੇ, ਵਾਪਿਸ ਆ ਸਕਦੇ ਆ। ਇਟ ਮੀਨਸ ਕਿ ਉਹਨਾਂ ਦਾ ਅਸਾਈਲਮ ਖਤਮ ਹੋ ਰਿਹਾ ਸੀ, ਕਿਉਂਕਿ ਜਦੋਂ ਉਹਨਾਂ ਦਾ ਅਸਾਈਲਮ ਖਤਮ ਹੋਏਗਾ ਉਹਨਾਂ ਨੂੰ ਬਾਹਰੋਂ ਡੀਪੋਰਟ ਕੀਤਾ ਜਾਊਗਾ ਵੀ ਭਾਈ ਹੁਣ ਤੁਹਾਨੂੰ ਇੰਡੀਆ ਗੌਰਮੈਂਟ ਨੇ ਕਹਿਤਾ ਵਾ ਵੀ ਤੁਹਾਡੇ ਅਗੇਂਸਟ ਕੁਛ ਨਹੀਂ ਹੈ, ਤੁਹਾਨੂੰ ਅਸੀਂ ਲੀਗਲੀ ਕੁਛ ਨਹੀਂ ਕਹਿੰਦੇ, ਤੁਸੀਂ ਵਾਪਸ ਇੰਡੀਆ ਜਾਓ। ਹੁਣ ਉਹਨਾਂ ਨੂੰ ਖਤਰਾ ਪੈ ਗਿਆ ਕਿ ਅਗਰ ਇੰਡੀਆ ਵਾਪਸ ਵੜ ਕੇ ਤੇ ਬਾਹਰੋਂ ਬਿਜ਼ਨਸ ਬੰਦ ਹੋ ਜਾਣੇ ਨੇ ਜਿਹੜੇ ਇੰਨੇ ਉਹਨਾਂ ਨੇ ਬਾਹਰ ਫੈਲਾ ਲਏ ਨੇ, ਉਹ ਅਸਾਈਲਮ ਦੇ ਕੇਸ ਉਹਨਾਂ ਦੇ ਖਤਮ ਹੋਣਗੇ। ਉਹ ਅਸਾਈਲਮ ਤੋਂ ਬਚਣ ਦੇ ਚੱਕਰ ਦੇ ਵਿੱਚ ਇਹ ਪੰਜਾਬ ਦੇ ਵਿੱਚ ਦੁਬਾਰਾ ਦੀ ਫੰਡਿੰਗ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਕੇ ਫਿਰ ਉੱਥੇ ਅਸਾਈਲਮ ਦੀਆਂ ਫਾਈਲਾਂ ਲਗਾਉਣਗੇ, ਉਹ ਅਸਾਈਲਮ ਦੇ ਫਾਈਲਾਂ ਲਗਾਉਣ ਦੇ ਪੈਸੇ ਲੈਂਦੇ ਨੇ ਜਿਹੜੇ ਇੱਥੋਂ, ਔਰ ਇੱਥੇ ਦੇ ਯੂਥ ਨੂੰ ਬਰਬਾਦ ਕਰ ਰਹੇ ਨੇ, ਪਿੰਡਾਂ ਦੇ ਯੂਥ ਨੂੰ ਬਰਬਾਦ ਕਰ ਰਹੇ ਨੇ, ਯੂਥ ਇਹਨਾਂ ਦੇ ਪਿੱਛੇ ਲੱਗ ਕੇ ਅੱਜ ਵੀ ਜੇ ਇਹ ਕਹਿੰਦੇ ਨੇ ਕਿ ਸਾਡਾ ਜਿਵੇਂ ਹੁਣ ਅੰਮ੍ਰਿਤਪਾਲ ਇਹਨਾਂ ਨੇ ਦੁਬਈ ਤੋਂ ਭੇਜਿਆ ਪੈਸੇ ਦੇ ਕੇ, ਉਹ ਕਹਿੰਦਾ ਵਾ ਕਿ ਪੰਜਾਬ ਦੇ ਵਿੱਚ ਸਿੱਖ ਰਾਜ ਹੋਵੇ। ਪੰਜਾਬ ਦੇ ਵਿੱਚ ਤਾਂ ਅੱਗੇ ਸਿੱਖ ਰਾਜ ਹੈਗਾ ਵਾ, ਪੰਜਾਬ ਦੇ ਵਿੱਚ ਮੈਕਸੀਮਮ ਮੰਤਰੀ ਸਿੱਖ ਨੇ, ਪੰਜਾਬ 'ਚ ਸੀਐਮ ਸਿੱਖ ਹੈ, ਪੰਜਾਬ ਦੇ ਵੱਡੇ ਅਫਸਰ ਸਾਰੇ ਸਿੱਖ ਨੇ, ਪੰਜਾਬ ਦੇ ਤੁਸੀਂ ਕਿਸੇ ਸਕੂਲ 'ਚ ਚਲੇ ਆਓ ਸਿੱਖ ਭਰਾ ਪੜ੍ਹਾ ਰਹੇ ਨੇ, ਪੰਜਾਬ 'ਚ ਕਿਸੇ ਦਫ਼ਤਰ ਚਲੇ ਆਓ ਸਿੱਖ ਭਰਾ ਬੈਠੇ ਨੇ ਕੁਰਸੀਆਂ ਦੇ ਉੱਤੇ, ਪੰਜਾਬ ਦੇ ਕਿਸੇ ਮੰਤਰੀ ਕੋਲੋਂ ਚਲੇ ਆਓ ਸਿੱਖ ਭਰਾ ਹੈਗਾ ਵਾ, ਸੀਐਮ ਸਾਡਾ ਸਿੱਖ ਰਿਹਾ ਅੱਜ ਤੱਕ। ਸਿੱਖ ਰਾਜ ਕਿੱਥੇ ਨਹੀਂ, ਔਰ ਇਹ ਉਸ ਉਹਨਾਂ ਸਿੱਖਾਂ ਨੂੰ ਸਿੱਖ ਨਹੀਂ ਮੰਨਦੇ, ਇਹ ਕਿਹੜਾ ਸਿੱਖ ਨੂੰ ਲਿਆ ਕੇ ਬਿਠਾਉਣਾ ਚਾਹੁੰਦੇ ਨੇ ਜਿਹਨੇ ਇਹ ਕਰਨਾ ਹੋਵੇ? ਔਰ ਇਹ ਅੰਮ੍ਰਿਤਪਾਲ ਵਰਗਾ ਜਿਹੜਾ ਕਿ ਆਪ ਝੂਠ ਦੀ ਪਾਂਡਾ, ਜਿਹਨੇ ਕਿ ਦੀਪ ਸਿੱਧੂ ਨੇ ਜਿਹਦਾ ਫੋਨ ਬੰਦ ਕੀਤਾ ਹੋਇਆ ਸੀ, ਦੀਪ ਸਿੱਧੂ ਸਾਡੀ ਬਾਰ ਦਾ ਮੈਂਬਰ ਸੀਗਾ ਇੱਥੇ ਲੁਧਿਆਣਾ ਬਾਰ ਦਾ, ਔਰ ਦੀਪ ਸਿੱਧੂ ਦਾ ਭਰਾ ਸਾਡਾ ਬਾਰ ਦਾ ਸੈਕਟਰੀ ਹੈ, ਉਹ ਦੀਪ ਸਿੱਧੂ ਸਾਡੇ ਨਾਲ ਇੱਥੇ ਆ ਕੇ ਵਿਚਰਦਾ ਰਹਿੰਦਾ ਸੀਗਾ, ਠੀਕ ਹੈ ਸਾਡੇ ਉਹਦੇ ਨਾਲ ਵਿਚਾਰ ਨਹੀਂ ਮਿਲਦੇ ਸੀਗੇ, ਪਰ ਜਿਹੜੇ ਦੀਪ ਸਿੱਧੂ ਨੇ ਜਿਹਨੂੰ ਕੌਮ ਦਾ ਹੀਰਾ ਕਹਿੰਦੀ ਹੈ, ਜੇ ਉਹਨੇ ਇਸ ਅੰਮ੍ਰਿਤਪਾਲ ਦਾ ਫੋਨ ਬਲੌਕ ਕੀਤਾ ਸੀ ਤੇ ਕਿਸੇ ਕਾਰਨ ਨਾਲ ਬਲੌਕ ਕੀਤਾ ਹੋਊਗਾ, ਜਿਸ ਬੰਦੇ ਨੇ ਫੋਨ ਨਹੀਂ ਕਿਸੇ ਦਾ ਬਲੌਕ ਕੀਤਾ, ਸਦਾ ਸਾਰਿਆਂ ਦੀ ਆਵਾਜ਼ ਸੁਣੀ, ਉਹਨੇ ਦਾ ਫੋਨ ਬਲੌਕ ਕੀਤਾ ਸੀ ਕਿਸੇ ਕਾਰਨ ਨਾਲ ਕੀਤਾ ਹੋਇਆ ਸੀਗਾ, ਇਟ ਮੀਨਸ ਕਿ ਇੰਨਾ ਘਟੀਆ ਬੰਦਾ ਅੰਮ੍ਰਿਤਪਾਲ ਕਿ ਦੀਪ ਸਿੱਧੂ ਨੇ ਇਹਦਾ ਕਦੇ ਫੋਨ ਨਹੀਂ ਚੁੱਕਿਆ, ਉਹ ਅੱਜ ਬਾਹਰੋਂ ਫੰਡਿੰਗ ਲੈ ਕੇ ਇੱਥੇ ਆ ਕੇ ਲੋਕਾਂ ਨੂੰ ਪ੍ਰਚਾਰ ਕਰ ਰਿਹਾ, ਔਰ ਪ੍ਰਚਾਰ ਵੀ ਕੀ ਕਰ ਰਿਹਾ, ਬੱਚਿਆਂ ਨੂੰ ਸਕੂਲਾਂ 'ਚ ਨਾ ਭੇਜੋਗੇ, ਅਫਗਾਨਿਸਤਾਨ 'ਚ ਸਕੂਲ ਬੰਦ ਹੋਏ ਨੇ ਤਾਂ ਬੱਚੇ ਧਰੋਂ ਵੱਲ ਜੁੜੇ ਨੇ, ਇਹ ਬੱਚਿਆਂ ਨੂੰ ਕਿਸ ਜਗ੍ਹਾ ਤੇ ਲਿਆਉਣਾ ਚਾਹੁੰਦਾ ਵਾ, ਆਪ ਤੇ ਅਨਪੜ੍ਹ ਹੈ, ਇਹਦੇ ਚਾਚੇ ਨੇ ਇੱਕ ਇੰਟਰਵਿਊ 'ਚ ਦੱਸਿਆ ਸੀਗਾ ਕਿ ਸਾਰਾ ਦਿਨ ਮੋਬਾਈਲ 'ਚਲਾਉਂਦਾ ਰਹਿੰਦਾ ਸੀ, ਸਾਰਾ ਦਿਨ ਫੋਨ ਕਰਦਾ ਰਹਿੰਦਾ ਸੀ, ਕੰਮ ਵਾਲੇ ਦਾ ਧਿਆਨ ਨਹੀਂ ਸੀਗਾ, ਮਤਲਬ ਇਹ ਆਪਣੇ ਉਸ ਚਲਾਉਣਾ ਚਾਹੁੰਦਾ, ਤਲਵਾਰਾਂ ਚੱਕ ਲਓ, ਬੰਦੂਕਾਂ ਚੱਕ ਲਓ, ਅਸਲਾ ਚੱਕ ਲਓ, ਇਹ ਕਿਹੜੇ ਧਰਮ ਦੀ ਗੱਲ ਕਰ ਰਿਹਾ? ਇਹ ਅੱਜ ਗੁਰੂ ਨਾਨਕ ਦੇਵ ਸਾਹਿਬ ਦੇ ਧਰਮ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਸਦਾ ਪ੍ਰੇਮ ਦਾ, ਸਦਾ ਆਪਸ ਦੀ ਭਾਈਚਾਰੇ ਦਾ ਸੰਦੇਸ਼ ਦਿੱਤਾ, ਇਹ ਕਿਹੜੇ ਧਰਮ ਦੀ ਗੱਲ ਕਰ ਰਿਹਾ? ਕਿਹੜੇ ਧਰਮ ਵਾਲੇ ਪਾਸੇ ਬੰਦਿਆਂ ਨੂੰ ਜਾ ਰਿਹਾ? ਇਹ ਸਿਰਫ ਸਿੱਖ ਕੌਮ ਦਾ ਨੁਕਸਾਨ ਕਰਨ ਲਈ ਆਇਆ ਵਾ ਅੰਮ੍ਰਿਤਪਾਲ, ਬਾਹਰੋਂ ਫੰਡਿੰਗ ਲੈ ਕੇ ਉਹ ਅਸਾਈਲਮ ਵਾਲੇ ਬੰਦਿਆਂ ਕੋਲੋਂ ਪੈਸੇ ਲੈ ਕੇ, ਜਿਹੜੇ ਬੰਦੇ ਬਾਹਰ 2 ਨੰਬਰ 'ਚ ਬੈਠੇ
ਇਹ ਬੰਦਾ ਕਿਤੇ ਵੀ ਧਰਮ ਦੀ ਰਾਜਨੀਤੀ ਨਹੀਂ ਕਰ ਰਿਹਾ, ਇਹ ਫਿਰ ਨੁਕਸਾਨ ਪਹੁੰਚਾਏਗਾ। ਔਰ ਅਸੀਂ ਸੁਪਰੀਮ ਕੋਰਟ ਦੇ ਵਿੱਚ ਇਹੀ ਜਿਹੜੀ ਲਗਾਉਣ ਜਾ ਰਹੇ ਹਾਂ ਰਿਵਿਊ ਪਟੀਸ਼ਨ, ਤੇ ਇਸੇ ਉੱਤੇ ਲਗਾਉਣ ਜਾ ਰਹੇ ਹਾਂ ਕਿ ਇੱਦਾਂ ਦੇ ਅੰਮ੍ਰਿਤਪਾਲ ਵਰਗੇ ਬੰਦੇ, ਇਹ ਜਿਹੜੇ ਆਰਡਰ ਹੋਇਆ ਸੀ ਆਨਰੇਬਲ ਸੁਪਰੀਮ ਕੋਰਟ ਤੋਂ, ਉਹਦਾ ਨਜਾਇਜ਼ ਫਾਇਦਾ ਚੱਕ ਕੇ ਇਹ ਪੰਜਾਬ ਦੇ ਵਿੱਚ ਦੁਆਰਤੀ ਖਾਲਿਸਤਾਨ ਦੀ ਅੱਗ ਝੋਂਕਣਾ ਚਾਹੁੰਦਾ, ਪੰਜਾਬ ਨੂੰ ਦੁਆਰਤੀ ਉਹੀ ਦੌਰ ਲਿਆਉਣਾ ਚਾਹੁੰਦਾ, ਤੇ ਯੂਥ ਨੂੰ ਭੜਕਾ ਰਿਹਾ ਹੈ, ਆਪਣੇ ਪਿੱਛੇ ਲਗਾ ਰਿਹਾ। ਮੈਂ ਤੁਹਾਨੂੰ ਵਕੀਲ ਸਾਹਿਬ ਉਹੀ ਗੱਲ ਕਹਿ ਰਿਹਾ ਵਾਂ ਕਿ ਦੇਖੋ ਸਰਕਾਰਾਂ ਸੁੱਤੀਆਂ ਪਈਆਂ, ਕੰਮ ਸਾਨੂੰ ਕਰਨੇ ਪੈਂਦੇ ਆ, ਬਦਨਾਮ ਵੀ ਅਸੀਂ ਲੋਕ ਹੁੰਦੇ ਹਾਂ, ਠੀਕ ਹੈ ਜੀ, ਬਦਨਾਮ ਵੀ ਅਸੀਂ ਲੋਕ ਹੁੰਦੇ ਹਾਂ ਕਿ ਸਰਕਾਰਾਂ ਨੂੰ ਅਸੀਂ ਕਹੀਦਾ ਕਿ ਤੁਸੀਂ ਜਾਗੋ ਕਿ ਹਕੂਮਤ ਰਾਜ ਤੁਹਾਡਾ ਵੈ, ਠੀਕ ਹੈ ਜੀ, ਚਾਹੇ ਉਹ ਮੋਦੀ ਸਾਹਿਬ ਨੇ, ਸਾਨੂੰ ਮਾਣ ਵੀ ਹੈ, ਠੀਕ ਹੈ, ਉਹ ਬਾਰ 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 ਗੱਲ ਕਰਦਾ ਇੱਥੋਂ ਆਪਣਾ ਕੀ ਕਹਿੰਦੇ ਅੰਮ੍ਰਿਤਪਾਲ ਕਿ ਪੰਜਾਬ ਦੇ ਵਿੱਚ ਜਾਂ ਹੋਰ ਵੀ ਬਾਹਰ ਬੰਦੇ ਬੈਠੇ ਆ ਕਿ ਪੰਜਾਬ ਦੇ ਵਿੱਚ ਖਾਲਿਸਤਾਨ, ਮੈਂ ਇਹ ਕਿੰਨੀ ਵਾਰੀ ਮੈਂ ਬੋਲ ਚੁੱਕਾ ਵਾਂ ਕਿ ਤੁਸੀਂ ਜੇ ਖਾਲਿਸਤਾਨ ਬਣਾਉਣਾ ਹੀ ਹੈ, ਕੁਛ ਲੈਣਾ ਹੈ, ਕੈਨੇਡਾ 8 ਗੁਣਾ ਵੱਡਾ ਵੈ। ਦੇਖੋ ਜੀ, ਨਾ ਤਾਂ ਖਾਲਿਸਤਾਨ ਕਦੇ ਬਣਿਆ ਨਾ ਹੀ ਕਦੇ ਬਣਨਾ। ਹਾਂ ਬਿਲਕੁਲ ਬਿਲਕੁਲ, ਠੀਕ ਹੈ ਜੀ, ਇਹਨਾਂ ਨੇ ਕੋਈ ਖਾਲਸਾ ਰਾਜ ਸੀਗਾ, ਇੱਕ ਚੀਜ਼ ਨਾ ਉਹ ਸੀਗਾ ਪਾਕਿਸਤਾਨ 'ਚ ਲਾਹੌਰ ਦੇ ਵਿੱਚ, ਮੈਂ ਠੀਕ ਹੈ, ਬਹੁਤ ਅੱਛਾ ਉਸ ਵੇਲੇ ਖਾਲਸਾ ਰਾਜ ਸੀਗਾ, ਇਹ ਦੁਆਰਤੀ ਸਥਾਪਿਤ ਕਰਨ, ਪਰ ਇੰਡੀਆ ਦੇ ਵਿੱਚ ਨਾ ਹੀ ਤਾਂ ਖਾਲਿਸਤਾਨ ਬਣਿਆ ਤੇ ਨਾ ਹੀ ਕੋਈ ਪ੍ਰੋਵੀਜ਼ਨ ਹੈ ਖਾਲਿਸਤਾਨ ਬਣਨ ਦੀ। ਮੈਂ ਵਕੀਲ ਸਾਹਿਬ ਉਹੀ ਚੀਜ਼ ਇੱਕ ਚੀਜ਼ ਤੁਹਾਨੂੰ ਡਿਸਕਸ ਕਰਨ ਆਇਆ ਸੀਗਾ ਕਿ ਆਪਾਂ ਲੋਕ ਲੜਾਈਆਂ ਲੜਦੇ ਹਾਂ, ਠੀਕ ਹੈ ਜੀ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਅਸੀਂ ਫਿਰ ਬੁਰੇ ਹਾਂ, ਕਿਉਂ ਬੁਰੇ ਹਾਂ ਅਸੀਂ? ਅਸੀਂ ਲੋਕ ਆਪਣੇ ਧਰਮ ਦੀ ਗੱਲ ਕਰ ਰਹੇ ਹਾਂ, ਅਸੀਂ ਮਾੜੇ ਹਾਂ? ਦੇਖੋ ਜੀ, ਅਸੀਂ ਕਹਿੰਦੇ ਹਾਂ ਸਾਡਾ ਇਹ ਧਰਮ ਜਾਗੇ, ਅਸੀਂ ਆਪਣੇ ਬੰਦਿਆਂ ਨੂੰ ਜਗਾ ਰਹੇ ਹਾਂ, ਅਸੀਂ ਫਿਰ ਮਾੜੇ ਹਾਂ? ਮੈਂ ਤੁਹਾਡੀ ਜਗਾਉਣ ਵਾਲੀ ਗੱਲ ਤੋਂ ਦੱਸਦਾ ਰੋੜਾ ਜੀ, ਮੁਰਗਾ ਸਭ ਤੋਂ ਪਹਿਲੇ ਉੱਠ ਕੇ ਬੰਦੇ ਨੂੰ ਜਗਾਉਂਦਾ, ਔਰ ਉਹੀ ਮੁਰਗਾ ਸ਼ਾਮ ਤੱਕ ਕੱਟਿਆ ਜਾਂਦਾ। ਇਹ ਜਿਹੜਾ ਵੀ ਬੰਦਾ ਜਿਹਨੂੰ ਜਗਾਏਗਾ ਜਦੋਂ ਧਰਮ ਨੂੰ, ਉਹ ਸਭ ਤੋਂ ਪਹਿਲੇ ਉਹੀ ਟਾਰਗੇਟ ਹੋਏਗਾ। ਇਸ ਕਰਕੇ ਇਹ ਚੀਜ਼ ਦਾ ਸਾਨੂੰ ਕੋਈ ਦੁੱਖ ਨਹੀਂ ਹੈ ਕਿ ਅਸੀਂ ਟਾਰਗੇਟ ਹੋ ਰਹੇ ਹਾਂ। ਮੈਂ ਅੱਗੇ ਵੀ ਆਪਣੇ ਧਰਮ ਲਈ ਕੰਮ ਕਰਦਾ ਰਿਹਾ, ਲੀਗਲੀ ਜੋ ਵੀ ਮੇਰੇ ਹੱਥ ਚ ਹੈ, ਜੋ ਵੀ ਕੇਸ ਨੇ ਅਸੀਂ ਦੇਖ ਰਿਹਾ ਵਾ, ਮੈਂ ਤੁਹਾਡਾ ਵੀ ਦੇਖ ਰਿਹਾ ਵਾ, ਐਨਆਈਏ ਵਾਲਾ ਕੇਸ ਵੀ ਦੇਖ ਰਿਹਾ ਵਾ, ਦੂਜੇ ਕੇਸ ਵੀ ਦੇਖ ਰਿਹਾ, ਔਰ ਅੱਗੋਂ ਵੀ ਮੈਂ ਕਰਦਾ ਰਹਾਂਗਾ। ਸੁਪਰੀਮ ਕੋਰਟ ਚੋਂ ਅਸੀਂ ਰਿਵਿਊ ਵੀ ਫਾਈਲ ਕਰਾਂਗੇ, ਪਰ ਅਸੀਂ ਇਹਨਾਂ ਤੋਂ, ਇਹਨਾਂ ਖੋਤਿਆਂ ਤੋਂ ਅਸੀਂ ਨਹੀਂ ਡਰਨਾ। ਹੁਣ ਤੁਹਾਨੂੰ ਮੈਂ ਦੱਸਿਆ ਵੀ ਸ਼ਰੇਆਮ ਤੁਹਾਨੂੰ ਪਿੱਛੇ ਕਿੰਨੀਆਂ ਧਮਕੀਆਂ ਆਈਆਂ, ਇਹ ਚੀਜ਼ ਮੈਂ ਕਹਿਣਾ ਚਾਹੁੰਦਾ, ਸਰਕਾਰ ਵੀ ਸੋ ਰਹੀ ਹੈ, ਸਰਕਾਰ ਨੂੰ ਜਗਾਉਣ ਲਈ ਵੀ ਹੈ ਕਿ ਇੱਕ ਬੰਦਾ ਸਾਡਾ ਕੇਸ ਹਿੰਤਲ ਦੇ ਕੇਸ ਲੜਦਾ ਹੈ, ਆਪਾਂ ਮਾਣਯੋਗ ਆਪਣੇ DGP ਸਾਹਿਬ ਨੂੰ ਮਿਲ ਕੇ ਆਉਂਦੇ ਹਾਂ, ਮਾਣਯੋਗ ਆਪਾਂ AD ਸਾਹਿਬ ਨੂੰ ਮਿਲ ਕੇ ਆਉਂਦੇ ਹਾਂ, ਮਾਣਯੋਗ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ। ਮੈਂ ਇਹ ਕਹਿੰਦਾ ਕਿ ਇੱਕ ਬੰਦਾ ਹਿੰਦੂਤਵ ਲਈ ਕੇਸ ਲੜਦਾ ਹੈ, ਹਿੰਦੂਤਵ ਲਈ ਲੜਾਈ ਲੜ ਰਿਹਾ, ਆਪਾਂ ਫਿਰ ਅੰਗੈਲੀ ਕਿਉਂ ਕਰ ਰਹੇ ਹਾਂ? ਆਪਾਂ ਸ਼ਰੇਆਮ ਕਹਿ ਰਹੇ ਹਾਂ ਕਿ ਮੈਂ ਹਿੰਦੂਤਵ ਲਈ ਕੰਮ ਕਰਦਾ, ਜਾਂ ਸਾਡੇ ਵਕੀਲ ਸਾਹਿਬ ਹਿੰਦੂਤਵ ਲਈ ਕੰਮ ਕਰਦੇ ਹੈ, ਜਾਂ ਕਈ ਮੈਂ ਮੇਰੇ ਕੇਸ ਨਹੀਂ, ਕਈ ਹਿੰਦੂ ਭਰਾਵਾਂ ਦੇ ਹੋਰ ਵੀ ਕੇਸ ਲੜੇ ਜਾਂਦੇ ਹੈ, ਫਿਰ ਵੀ ਸਰਕਾਰ ਕੀ ਸੋਚ ਰਹੀ ਹੈ, ਸਰਕਾਰ ਦਾ ਕੁਛ ਵੀ ਮੋਟਿਵ ਨਹੀਂ ਪਤਾ, ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ? ਸ਼ਰੇਆਮ ਧਮਕੀਆਂ ਵੀ ਮਿਲ ਗਈਆਂ, ਚੈਂਬਰ ਦੇ ਵਿੱਚ ਆ ਕੇ ਬੋਲੇ ਵੀ ਗਏ ਨੇ, ਕਈ ਕੱਟੜਵਾਦੀਆਂ ਵੱਲੋਂ ਅਪਸ਼ਬਦ ਵੀ ਬੋਲੇ ਗਏ ਹੈ, ਲੰਘਦੇ ਵੇਲੇ ਟਾਂਚਾ ਵੀ ਮਾਰੀ ਗਈਆਂ, ਪਰ ਸੁੱਤੀ ਸਰਕਾਰਾਂ ਨੂੰ ਵੀ ਕਿ ਹਿੰਦੂ ਜਗਾਣੇ ਆਏ ਹੈ, ਹਿੰਦੂ ਜਗਾ ਕਰ ਜਾਏਗੇ, ਚਾਹੇ ਉਹ ਸਾਡੇ ਵਕੀਲ ਸਾਹਿਬ ਵੀ ਨੇ, ਦਲੇਰ ਨੇ, ਹਿੰਮਤ ਰੱਖਦੇ ਆ ਬੋਲਣ ਦੀ, ਜੇ ਕੰਮ ਕਰਦੇ ਆ ਦੇਖਦੇ ਹੈ, ਮਤਲਬ ਉੱਪਰ ਹੁਣ ਖਾਲਿਸਤਾਨ ਜਿਹੜੀ ਖਾਲਿਸਤਾਨ ਦੀ ਮੰਗ ਜਿਹੜੀ ਕਰਦੇ ਉਹਦੇ ਬਾਰੇ ਪਟੀਸ਼ਨ ਪਵਾਉਣਗੇ, ਮਤਲਬ ਕਿੰਨੀ ਵਧੀਆ ਸੋਚ ਹੈ। ਜਦੋਂ ਸਾਡੇ ਲੁਧਿਆਣੇ ਚ ਬੰਬ ਬਲਾਸਟ ਹੋਇਆ ਸੀਗਾ ਦਸੰਬਰ ਦੇ ਵਿੱਚ, ਉਸ ਤੋਂ 4 ਦਿਨ ਪਹਿਲੇ ਮੈਨੂੰ ਇੱਕ ਸਾਡੇ ਵਕੀਲ ਸਾਹਿਬ, ਜਿਹੜੇ ਕਿ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਖਾਲਿਸਤਾਨੀ ਮਾਈਂਡਿਡ ਨੇ, ਉਹ ਮੈਨੂੰ 4 ਦਿਨ ਪਹਿਲੇ ਧਮਕੀ ਦਿੰਦੇ ਨੇ, ਕਹਿੰਦੇ ਖੁਰਮੀ ਵੀ ਤੂੰ ਹਟ ਜਾ, ਸਾਡੇ ਬੰਦੇ ਤੇਰੇ ਪਿੱਛੇ ਨੇ, ਫਿਰ ਨਾ ਕਹੀਂ ਵੀ ਤੇਰਾ ਨੁਕਸਾਨ ਹੋ ਜਾਏਗਾ। ਤੇ ਮੈਂ ਉਹਨੂੰ ਕਿਹਾ ਵੀ ਮੈਂ ਦੱਸ ਗਲਤ ਕੀ ਕਰ ਰਿਹਾ ਵਾਂ, ਤੇ ਉਹ ਕਹਿੰਦੇ ਬਸ ਤੈਨੂੰ ਦੱਸਦਾ ਮੈਂ ਵੀ ਹਟ ਜਾ, ਵਾਰੀ ਮੇਰੇ ਬੰਦਿਆਂ ਦਾ ਮੈਸੇਜ ਆਇਆ ਚੱਕਰ ਇਹ ਵਕੀਲ ਸਾਹਿਬ ਉਹ ਨਾ ਮੇਰੇ ਕੇਸ ਲੜਦੇ ਨਾ, 4 ਦਿਨ ਜਾਣ ਕੇ ਉਹਨਾਂ ਨੇ ਸਟੰਟ ਮਾਰਦਾ ਹੋਣਾ, 4 ਦਿਨ ਬਾਅਦ ਬੰਬ ਬਲਾਸਟ ਹੋ ਜਾਂਦਾ, ਜਿੱਥੇ ਬੰਬ ਬਲਾਸਟ ਹੁੰਦਾ ਮੇਰੀ ਉੱਥੇ ਹਾਜ਼ਰੀ ਲੱਗੀ ਹੋਈ ਹੈ, ਜਿੱਥੇ ਬੰਬ ਬਲਾਸਟ ਹੁੰਦਾ ਉਹਦੇ ਸਾਹਮਣੇ ਵਾਲੀ ਕੋਰਟ 'ਚ ਮੈਂ ਉਸ ਵੇਲੇ ਖੜਾ ਸੀ, ਮੇਰੀ ਹਾਜ਼ਰੀ ਲੱਗੀ ਹੋਈ ਹੈ, ਉਹ ਪ੍ਰੂਫ ਹੈ ਉੱਥੇ, ਠੀਕ ਹੈ। ਉਸ ਤੋਂ ਬਾਅਦ ਬੰਬ ਬਲਾਸਟ ਤੋਂ ਬਾਅਦ ਮੈਂ ਇੱਕ ਮੇਰੀ ਇਹੀ ਕੰਪਲੇਂਟ DGP ਸਾਹਿਬ ਨੂੰ, CP ਸਾਹਿਬ ਨੂੰ ਇਹ ਜਾਂਦੀ ਹੈ, ਜਿਹੜੀ ਰੂਟੀਨ ਚੈਕਿੰਗ ਹੁੰਦੀ ਹੈ ਇੱਥੇ, ਉਹਦੇ 'ਚ ਮੈਂ ਉਹ ਚੀਜ਼ ਲਿਖ ਦਿੰਦਾ ਵਾਂ। ਉਹ ਲਿਖਣ ਤੋਂ ਬਾਅਦ ਉਹਨਾਂ ਵਕੀਲ ਸਾਹਿਬ ਦੇ ਨਾਲ ਦੇ ਵਕੀਲ ਸਾਹਿਬ ਮੈਨੂੰ ਨੀਚੇ ਪਾਰਕਿੰਗ 'ਚ ਮਿਲਦੇ ਨੇ, ਮੈਨੂੰ ਕਹਿੰਦੇ ਨੇ ਵੀ ਖੁਰਮੀ ਤੈਨੂੰ ਕੰਪਲੇਂਟਾਂ ਦੇਣ ਦਾ ਬਹੁਤ ਸ਼ੌਂਕ ਹੈ, ਵੀ ਹੁਣ ਤੈਨੂੰ ਖਤਰਾ ਵਾ ਤੇ ਅਸੀਂ 4 ਬੰਦੇ ਤੇਰੇ ਪਿੱਛੇ ਫਿਰ ਪਰਮਾਨੈਂਟ ਲਾ ਹੀ ਦਿੰਦੇ ਆ ਆਪਣੇ। ਤੇ ਮੈਂ ਉਹਨੂੰ ਕਿਹਾ ਕੋਈ ਗੱਲ ਨੀ, ਲਾ ਲਓ ਤੁਸੀਂ, ਦੇਖੀ ਜਾਓ ਕਿ ਜੋ ਹੋਊਗਾ, ਵੀ ਜੋ ਭਗਵਾਨ ਨੇ ਲਿਖਿਆ ਵਾ ਉਹ ਹੋਏਗਾ। ਤੇ ਮਤਲਬ ਕਿ
पुलिस डिपार्टमेंट के विचों भी इन्हों दस दिता जाता है भी थोड़ा नाम पा के इदा कंप्लेट दी गई है भी इस हालात इतने पैदा हुए हैं खालिस्तानिया की पहुंच कितने तक हैगी है देखो दफ्तर तक कि साड़ी दिती हुई कंप्लेट साड़ी दिती हुई कोई इनफॉर्मेशन इन्हों तक पुलिस डिपार्टमेंट वालों पहुंचा दी जाती है। मैं एक चीज अभी कुर्मी साहब दसदा वा कि मैं ये समझदा कि प्रशासन लगा लो कद तक देखता है कि जब तक वेट करते हैं कि साढ़े ते हमले कदों होंगे। बिल्कुल जी सरकार ही वेट करती है कि इन्हों के हमले कदों होंगे। मेरे तो तुम गल करो दो तीन बारी अतवादी हमले हो गए तुम मेरे केस लड़ते हो तुम सारा कुछ करते हो ठीक है जी। हूँ मैं प्रशासन को भी दस चुका वा फिर भी हजे तक कोई सुनवाई नहीं कोई वो नहीं ये मतलब वेट कर रहे ना वेट किया जाता है चलो जो भी है धमकियां वेट किया जाता है चलो मैं ठीक है प्रशासन की मर्जी है असि अपना तथ रख सकते हैं बोल सकते हैं डेमोक्रेसी असि अपना सब कुछ कह सकते हैं मतलब लड़ाई जी हिंदो की जी असि लड़ी जानी है चाहे साड़ी जान भी चली जाए परवाह नहीं करनी मैं बिल्कुल नहीं छड़नी बिल्कुल लगे हुए हो असि लगे हुए हैं जो जिथा जिन्ना साड़ा बन पैंदा जिन्ना भगवान ने सानू दिता है असि अपना कार्य कर रहे हैं और हिंदू संगठनों नू मैं अपील करता हूं सारे एकजुट होकर चलो ते इन्हां खोतियां तो बिल्कुल डरन की लोड़ नहीं ये चार चपेड़ा की मार नहीं है खोते जिहड़े आ चार बंदे अगे चार बंदे पिछे लैके तुरे फिरदे ने इन्हां दे पल्ले है कुछ नहीं है सिर्फ माइक ते भौंकण जोगा वा जे इन्ना ही दे पल्ले हुंदा ते दुबई जाके कुछ कर लैंदा जिहड़ा दुबई कुछ नहीं कर सकिया जिहड़ा कड़ा फुद्दू ते कड़ा फुद्दू हुंदा वा जिहड़ा पिशोर फुद्दू ते किसे होर ओह तुसीं सुणिया होया वा इस करके इहदे पल्ले कुछ नहीं है इह सिर्फ यूथ नूं खराब करन आया पंजाब चों इंडस्ट्री भजाण आया है ਪੰਜਾਬ ਚ ਇੰਡਸਟਰੀ ਭੱਜਣ ਦੇ ਨਾਲ ਬੇਰੁਜ਼ਗਾਰੀ ਵਧੇਗੀ ਕ੍ਰਾਈਮ ਵਧੇਗਾ ਸਾਡਾ ਯੂਥ ਖਰਾਬ ਹੋਏਗਾ ਇਹਨੇ ਕਦੇ ਨਹੀਂ ਕਿਹਾ ਲੋਕਾਂ ਦੇ ਵਿੱਚ ਡਰ ਬਹੁਤ ਜ਼ਿਆਦਾ ਪੈ ਗਿਆ ਬਿਲਕੁਲ ਡਰ ਪੈ ਗਿਆ ਪਰ ਮੈਂ ਆਪਣੇ ਕਮਿਊਨਿਟੀ ਨੂੰ ਹਿੰਦੂ ਕਮਿਊਨਿਟੀ ਨੂੰ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਨਾ ਡਰੋ ਅਸੀਂ ਜਿੰਨਾ ਬਣ ਪੈਂਦਾ ਅਸੀਂ ਤੁਹਾਡੇ ਨਾਲ ਹੈਗੇ ਹਾਂ ਜੋ ਅਸੀਂ ਕਰ ਸਕੇ ਸਾਡੇ ਕੋਲੋਂ ਆਓ ਅਸੀਂ ਤੁਹਾਡੇ ਨਾਲ ਖੜਾਂਗੇ ਜਿੱਥੇ ਤੱਕ ਸਾਡਾ ਵਾਹ ਪਿਆ ਅਸੀਂ ਤੁਹਾਡੇ ਨਾਲ ਚੱਲਾਂਗੇ ਔਰ ਜੋ ਇਹਨਾਂ ਨੇ ਹੁਣ ਕ੍ਰਿਸਚਨ ਕਮਿਊਨਿਟੀ ਨੂੰ ਵੀ ਡਰਾਉਣਾ ਸ਼ੁਰੂ ਕੀਤਾ ਇਹਨੇ ਕਦੇ ਆਪਣੇ ਬੰਦਿਆਂ ਨੂੰ ਨੀ ਕਿਹਾ ਵੀ ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ ਜਿਹੜੇ ਵਿਚਾਰੇ ਗਰੀਬ ਕੌਰ ਕ੍ਰਿਸਚਨ ਅਗਰ ਜਾ ਰਹੇ ਨੇ ਉਹਨਾਂ ਦੇ ਉੱਤੇ ਫੰਕਸ਼ਨ ਜਾ ਰਹੇ ਨੇ ਅਸੀਂ ਇਹਨੇ ਕਦੇ ਨੀ ਕਿਹਾ ਵੀ ਅਸੀਂ ਤੁਹਾਨੂੰ ਪੜ੍ਹਾਉਂਦੇ ਹਾਂ ਇਹ ਜਾ ਕੇ ਕ੍ਰਿਸਚਨਾਂ ਦਾ ਜਾ ਕੇ ਪ੍ਰੋਗਰਾਮ ਬੰਦ ਕਰਾਉਣ ਲੱਗ ਪਿਆ ਇਹ ਅੱਜ ਉੱਧਰ ਗਏ ਨੇ ਕੱਲ੍ਹ ਨੂੰ ਇਹ ਹਿੰਦੂਆਂ ਦੇ ਪ੍ਰੋਗਰਾਮ ਵਾਲੇ ਵੀ ਤੁਰ ਪੈਣਗੇ ਇਸ ਕਰਕੇ ਅੱਜ ਹੀ ਆਪਣੀ ਜੁੱਤੀ ਦੇ ਵਿੱਚ ਦਮ ਰੱਖ ਕੇ ਹਿੰਦੂ ਸੰਗਠਨ ਇਹਦੇ ਅਗੇਂਸਟ ਖੜਨ ਸਰਕਾਰ ਇਹਦੇ ਅਗੇਂਸਟ ਖੜੇ ਤਾਂ ਕਿ ਕੱਲ੍ਹ ਨੂੰ ਜਿਹੜੇ ਇਹ ਬੰਦੇ ਆਪਣੇ ਮਗਰ ਲਗਾ ਕੇ ਕੱਲ੍ਹ ਨੂੰ ਇਹ ਮਾਹੌਲ ਖਰਾਬ ਕਰੇਗਾ ਪੰਜਾਬ ਦਾ ਉਹ ਨਾ ਹੋਵੇ ਤੇ ਅਸੀਂ ਬਹੁਤ ਜਲਦ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਫਾਈਲ ਕਰਾ ਕੇ ਵੀ ਇਹਦੇ ਅਗੇਂਸਟ ਐਕਸ਼ਨ ਕਰਾਵਾਂਗੇ ਤੇ ਜਿਹੜਾ ਇਹਨਾਂ ਨੇ ਖਾਲਿਸਤਾਨ ਦਾ ਨਾਰਾ ਇੱਕ ਜਿਹੜਾ ਚੱਕਿਆ ਹੋਇਆ ਵਾ ਉਸ ਬਹਾਨਾ ਲਗਾ ਕੇ ਉਹ ਆਪਣਾ ਸੁਪਰੀਮ ਕੋਰਟ ਦਾ ਆਰਡਰ ਲੈ ਕੇ ਅਸੀਂ ਉਸ ਚੀਜ਼ ਨੂੰ ਠੰਡ ਪਵਾਵਾਂਗੇ ਉਹਨੂੰ ਠੱਲ ਪਵਾਵਾਂਗੇ ਤਾਂ ਕਿ ਉਹ ਚੀਜ਼ ਅੱਗੋਂ ਇਹਨਾਂ ਤੇ ਨਾ ਇੰਪਲੀਮੈਂਟ ਹੋਵੇ ਔਰ ਪਹਿਲੇ ਵਾਲਾ ਆਰਡਰ ਜਿਹੜਾ ਹੈਗਾ ਭਿੰਡਰਾਂ ਵਾਲੇ ਦੀ ਤੇ ਖਾਲਿਸਤਾਨ ਦੇ ਜਿਹੜੇ ਨਾਰੇ ਨੇ ਤੇ ਫੋਟੋਆਂ ਨੇ ਉਹ ਬੈਨ ਹੋਣੀ ਪੰਜਾਬ 'ਚ। ਮੈਂ ਜਾਣਕਾਰੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਆਪਣੇ ਸਮਾਜ ਨੂੰ ਹਿੰਦੂ ਸਮਾਜ ਨੂੰ ਕਿ ਹੁਣ ਜਿਹੜਾ ਵਕਤ ਆ ਰਿਹਾ ਮੇਰਾ ਹਿੰਦੂ ਸਮਾਜ ਚਾਹੇ ਉਹ ਮੇਰੇ ਜਿੰਨੇ ਵੀ ਮੇਰੇ ਪੂਰੇ ਹਿੰਦੁਸਤਾਨ 'ਚ ਪੰਜਾਬ 'ਚ ਨਹੀਂ ਪੂਰੇ ਹਿੰਦੁਸਤਾਨ 'ਚ ਬਾਹਰ ਵਿਦੇਸ਼ਾਂ 'ਚ ਬੈਠੇ ਕਿ ਅਸੀਂ ਸਾਰੇ ਇੱਕ ਹੋ ਜਾਈਏ ਹੁਣ ਅਸੀਂ ਸਾਰੇ ਇੱਕ ਹੋ ਜਾਈਏ ਇਹ ਸਭ ਦੀ ਲੜਾਈ ਹੈ ਸਭ ਦੀ। ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਰਾਧੇ ਜੈ ਸ਼੍ਰੀ ਰਾਮ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਰਾਧੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਦੋਸਤੋ ਅੱਜ ਅਸੀਂ ਆਪਣੇ ਭਰਾ ਐਡਵੋਕੇਟ ਸਾਡੇ ਜਿਹੜੇ ਬੜੇ ਫੇਮਸ ਨੇ ਐਡਵੋਕੇਟ ਖੁਰਮੀ ਸਾਹਿਬ ਜਿਹੜੇ ਕਿ ਹਿੰਦੂ ਦੀ ਮਤਲਬ ਹਿੰਦੂ ਸਮਾਜ ਦੇ ਜਿੰਨੇ ਵੀ ਸਾਡੇ ਭਰਾ ਨੇ ਉਹਨਾਂ ਦੇ ਸਾਰੇ ਮੈਟਰ ਕੇਸ ਕੂਸ ਦੇਖਦੇ ਨੇ ਔਰ ਮੇਰੇ ਵੀ ਕਾਫੀ ਕੇਸ ਜਿਹੜੇ ਦੇਖਦੇ ਨੇ ਜਿਹਦੇ ਵਿੱਚ ਮੇਰੇ ਨਾਲ ਬੜਾ ਹੀ ਧੱਕਾ ਵੀ ਹੋਇਆ ਸੀਗਾ ਉਹ ਕੇਸਾਂ ਦੀ ਵੀ ਸਾਰੀ ਵੈਰੀਫਿਕੇਸ਼ਨ ਇਹੀ ਕਰਦੇ ਨੇ ਸਭ ਕੁਝ ਇਹੀ ਦੇਖਦੇ ਨੇ। ਅਤੇ ਗੱਲ ਹੈਗੀ ਅੱਜ ਅੰਮ੍ਰਿਤਪਾਲ ਅਤੇ ਖਾਲਿਸਤਾਨ ਦੇ ਮੁੱਦੇ ਦੀ। ਅੰਮ੍ਰਿਤਪਾਲ ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਦੋਸਤੋ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਈ ਚੈਨਲਾਂ 'ਤੇ ਬੋਲ ਚੁੱਕਾ ਵਾਂ ਕਿ ਇਹ ਉਹ ਸ਼ਖਸ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ। ਬਾਰ ਬਾਰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਆਵਾਜ਼ ਨੂੰ ਕਿਉਂ ਉਠਾਇਆ ਜਾ ਰਿਹਾ ਜਦਕਿ ਖਾਲਿਸਤਾਨ ਦਾ ਕੁਛ ਵੀ ਲੈਣਾ ਦੇਣਾ ਪੰਜਾਬ 'ਚ ਨਹੀਂ ਹੈਗਾ ਨਾ ਕੋਈ ਨਾਮ ਹੈ ਨਾ ਕੋਈ ਲੈਣਾ ਦੇਣਾ ਹੈ। ਅੱਜ ਉਹੀ ਡਿਸਕਸ਼ਨ ਲਈ ਮੈਂ ਆਪਣੇ ਭਰਾ ਐਡਵੋਕੇਟ ਖੁਰਮੀ ਸਾਹਿਬ ਕੋਲ ਆਇਆ ਸੀਗਾ ਕਿ ਖੁਰਮੀ ਸਾਹਿਬ ਇੱਕ ਬੰਦਾ ਜਾਣ ਕੇ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ਾਂ ਰਚ ਰਿਹਾ
कोशिश कर रहा वै इन कि ठल पवाई जाए कि रोकया जाए सरकार भी नहीं सोच रही। मैं कई चैनल से बोल चुका कि साढ़े देश के प्रधानमंत्री प्राइम मिनिस्टर मोदी साहब क्यों नहीं सोचा जा रहा पंजाब बारे या मान साहब लगा लो सीएम साहब साढ़े भगवंत मान साहब कि शेर साढ़े देश के प्रधानमंत्री हो शेर साढ़े देश के सीएम हो और फिर भी आप सोची जा रहे हैं। कल के न्यूज़ चैनल तक मैं खबर देखी थी कि खालिस्तान कनेडा के प्रधानमंत्री साहब ने जो अपने उधरों की जड़ियाँ एजेंसियां कहा होगा कि खालिस्तान की जी वोटिंग है कनेडा ही रोकी जाए। मतलब मैं कहना वोटिंग कनेडा हो खालिस्तान कनेडा च बने जां अमरीका च बने जिथे मर्जी बने साढ़े पंजाब च नाम ना हो। खुरमी साहब मैं एक बेनती तुहानू यह चाहना वा तुहाडे नाल गल करना चाहना वा कि बड़ी दुनिया सानू देखती होगी लाइव तो उस तो बाद बड़े शेयर भी होणगे बड़े लोग बोलणगे भी कोई चंगा ही बोलन कोई माड़ा ही बोलणगे। तुसीं एक चीज़ दसो कि खालिस्तान का कोई नाम नहीं है कोई लैना नहीं है कोई देना नहीं है ये फिर दोबारा क्यों माहौल खराब करन दी गल्लां वल जा रहे हैं पंजाब नू क्यों तोड़ रहे ने क्यों कर रहे ने आपां किद्दां बयान करा सी किद्दां रोकीए ते तुसीं दसो दो शब्द। जय श्री राम अरोड़ा जी जय श्री राम सारे मेरे भरावां नू मेरे सनातनी भरावां नू हिंदू भरावां नू ते सिख भरावां नू सति श्री अकाल। जिहड़ा ये माहौल खराब हो रहा है पंजाब दे विच अज ये पहले भी थानू सारयां नू पता है जो पिंडां वाले नू सेंटर दी सरकार ने प्रमोट किया पंजाब दे विच उदों भी ये माहौल खराब होया पंजाब दे विच पॉलिटिक्स दा लालच दे के सेंटर गवर्नमेंट कांग्रेस जी नू लैके आई पंजाब दे विच पिंडां वाले नू उस वेले भी सेम यही पोजिशन सी यूथ नू पिछे लगाया गया सीगा पर जिहड़ी अज पोजिशन है वह उस तो भी ज़्यादा वर्स्ट बनती जा रही है। अमृतपाल वर्गे नू लिया के पंजाब दे विच चाल लग रही है सरकारां दी या कुछ इदां दी एजेंसियां जिहड़ियां बाहर बैठ के काम करा रही ने पर जिहड़ी सब तो ज़्यादा दुख की गल है सुप्रीम कोर्ट जिहड़ी साडी ऑनरेबल सुप्रीम कोर्ट है उन्होंने एक इदां दा ऑर्डर पास किया होया वै जिहदा हवाला दे के ये हर बार बच जाते हैं क्योंकि थानू पता है 84 तो बाद या उस तो पहले खालिस्तान का नारा लगाना पिंडर वाले की फोटो लगाना या कोई इदा का पोस्टर लगाना बिल्कुल बैन सी पंजाब दे विच ते पूरे देश दे विच। जी साहब एक मैं तुहाडी गल कटन लगा सॉरी मैं गल कटन लगा एक चीज एक भारत सरकार ने कहता ठीक है जी एक भारत सरकार उस टाइम मानयोग इंदिरा गांधी प्राइम मिनिस्टर सी एक भारत सरकार ने कहता पिंडर वाला अत्तवादी है ठीक है जी क्या वो पंजाब च पोस्टर लगने जायज है तुसीं मैं थोड़ा वही दस रहा अरोड़ा जी भी एक ना सुप्रीम कोर्ट ऑनरेबल ने ऑर्डर करता सीगा कि मंग रखनी जायज है मंग कोई भी किसे रख सकता वै कॉन्स्टिट्यूशन के हिसाब न पर जी हम ऑर्डर हैगा वै वह चीज़ पंजाब का माहौल जो खराब हो रहा है वह उस ऑर्डर का हवाला दे के उस ऑर्डर का बहाना बना के ही उस माहौल खराब किया जा रहा है। वह ऑर्डर एक सिंपल सीगा कि पंजाब दे विच या पूरे इंडिया दे विच एज पर कॉन्स्टिट्यूशन मंग रखी जा सकती है पर हुण की हो रहा वै वह मंग नू हिंदुआ का या जिहड़ियां होर कम्युनिटीज ने पंजाब दे विच डर दा माहौल उन्हां च पैदा करके हिंदुआ नू ते चाहे वह क्रिश्चन है चाहे वह दूसरी कम्युनिटीज ने उन्हां दे उत्ते डर दा माहौल पैदा करके उन्हां दे उत्ते थोपिया जा रहा है तलवारां लैके सड़कां दे उत्ते मुजाहरे करने खालिस्तान दे नाल इह किते वी सुप्रीम कोर्ट ने नहीं कहा सीगा धमकियां देनियां दूसरे कम्युनिटीज नू चाहे वह हिंदू साडी कम्युनिटी है चाहे क्रिश्चन कम्युनिटी है उन्हां दे धार्मिक काम बंद करने तुसीं कल देखिया करवा चौथ दे उत्ते एस जी पी सी दे एक जनरल सैकटरी ने एक भाई ने जिहड़े अपने आप नूं भाई कहिंदा पिया वै उहने गलत शब्दावली यूज कीती कोई कई इदां दीआं सिख जथेबंदियां ने जिन्हां ने माड़ा माहौल पंजाब च बनाउण लई हिंदुआं नूं टारगेट करना शुरू कीता इस सारे चीज़ां दे करके पंजाब दे विच जिन्नी भी इंडस्ट्री आ साडी भज रही है पंजाब छड्ड के इन्ना डर का माहौल है कोई भी वड्डी इंडस्ट्रीज अज पंजाब दे विच अपनी यूनिट नहीं लगाना चाहता जिदे करके पंजाब दे विच बेरोजगारी वध रही है और उस बेरोजगारी करके पंजाब च नशा ते क्राइम वध रहा वै साडी सेंटर गवर्नमेंट दी एजेंसियां ऑलरेडी कह चुकियां ने कि जिहड़ा अमृतपाल आया वै इह किसे ना किसे साजिश दे अंडर आया वै इन्होंने इंटैलीजेंस तों रिपोर्ट मंगाई हुई है स्टेट गवर्नमेंट इहदी इंटैलीजेंस तों रिपोर्ट मंगा चुकी है कई मंत्री सीएम साहब इहदे अगेंस्ट अमृतपाल दे अगेंस्ट कह चुके ने कि इह बाहरों प्लैन करके भेजा हुआ बंदा वै पर पता नहीं क्यों इस बंदे नूं फिर भी नत्थ नहीं पाई जा रही शरेआम स्टेजां ते खड़ के
हिंदुआ दे अगेंस्ट, क्रिश्चियन दे अगेंस्ट, मुसलमाना दे अगेंस्ट, दूजे कम्युनिटीज दे अगेंस्ट बोलता है, इन्हूं रोकिया नहीं जाता, इहदी स्टेज लगाउण दा हुक्म कित्थों आंदा वै, कौन इन्हूं परमिट करदा वै, कौन इन्हूं परमिशन दिंदा है, अज तक यह चीज नहीं समझ लगी, इहदी फंडिंग कित्थों आ रही है, जिहड़ा मीडिया इन्हूं प्रमोट नहीं करदा उस मीडिया नूं धमकियां दिंदा वै, जिहड़ा मीडिया इन्हूं प्रमोट कर रहा वै, वह सिर्फ इन्हां दी कम्युनिटी दा बंदे हैगे ने जिहड़े कि रोज कैमरे लैके मोबाइल चक के तुरे हुए ने इहदे पिछे अमृतपाल दे पिछे। एकदम यह अमृतपाल इदां किदां छा गया जिन्हों स्टेजा मिल रही ने, जिन्हों इन्ना इन्ना फंडिंग आ रही है, यह सारा एजेंसियां देख रही ने, पर सुप्रीम कोर्ट के जिहड़ा यह ऑर्डर एक पास होया कि तुसी मंग रख सकते हो, उसनों गलत तरीके नाल पंजाब दे विच हुण लिया जा रहा है, और असी बहुत जल्दी जिवें आपां डिस्कस किया वै पंजाब दे विच शांति लियाउण लई द्वारती ऑनरेबल सुप्रीम कोर्ट के उस ऑर्डर के अगेंस्ट असी रिव्यू करन फाइल जा रहे हैं, सुप्रीम कोर्ट के विच रिव्यू फाइल करांगे उस ऑर्डर के अगेंस्ट जिस दे विच इन्हां ने प्रोपर जिहड़ी ये मंग हैगी है रखी सी, सुप्रीम कोर्ट ने अलाउ कीती सी कि सिर्फ मंग रख सकते हो, पर वह मंग जी है हुण वह दूसरे कम्यूनिटीज नूं धमकी बनती जा रही है, उस ऑर्डर के अगेंस्ट असीं सुप्रीम कोर्ट के विच ਸਾਡੇ ਵੱਲੋਂ ਮੈਂ ਖੁਦ ਇਹ ਚੀਜ਼ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਫਾਈਲ ਕਰਦੇ ਹਾਂ। ਬਿਲਕੁਲ ਖੁਰਮੀ ਸਾਹਿਬ, ਇਹ ਚੀਜ਼ ਚਾਹੀਦੀ ਵੀ ਹੈਗੀ ਹੈ ਕਿ ਜਾਣ ਜਾਣ ਕੇ ਹਰ ਵਾਰ ਜਿਹੜਾ ਹਿੰਦੂ ਕੌਮ ਨੂੰ ਟਾਰਗੇਟ ਕਰਨਾ, ਮਤਲਬ ਸਰਕਾਰ ਵੀ ਸ਼ਾਂਤ ਕਿਉਂ ਹੈ, ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਕਿ ਸਰਕਾਰ ਸ਼ਾਂਤ ਕਿਉਂ ਹੈ, ਇਸ ਚੀਜ਼ ਨੂੰ ਬੜਾਵਾ ਕਿਉਂ ਦਿੱਤਾ ਜਾ ਰਿਹਾ ਵੈ, ਕਿ ਅਸੀਂ ਲੋਕ ਆਪਣਾ ਹੱਕ ਜਦੋਂ ਵੀ ਕੁਛ ਲੈਣਾ ਹੁੰਦਾ ਹਿੰਦੂ ਸਮਾਜ ਨੇ, ਅਸੀਂ ਦਰੀਆਂ 'ਤੇ ਬਹਿ ਕੇ ਲੈਂਦੇ ਹਾਂ। ਅਸੀਂ ਜੇ ਇੱਕ ਆਪਣੇ ਸੀ ਐਮ ਦੀ ਮੰਗ ਕਰਦੇ ਸੀਗੇ ਹਿੰਦੂ ਸੀ ਐਮ ਚਾਹੀਦਾ, ਜੇ ਹਿੰਦੂ ਸੀ ਐਮ ਹੁੰਦਾ ਤੇ ਅੱਜ ਇਹ ਕੰਮ ਨਾ ਹੁੰਦੇ। ਚਲੋ ਸਾਡੇ ਜਿਹੜੇ ਪੰਜਾਬ ਨੂੰ ਇੱਕ ਵਧੀਆ ਸੀ ਐਮ ਮਿਲਿਆ ਇੱਕ ਸਰਕਾਰ ਦੀ, ਚਲੋ ਮੈਂ ਕਹਿੰਦਾ ਕਿ ਅਸੀਂ ਸਾਰੀ ਜ਼ਿੰਦਗੀ ਇੱਕ ਚੀਜ਼ ਦੇਖੀ ਹੈ, ਅਕਾਲੀ ਦਲ ਦੇਖੀ ਹੈ ਜਾਂ ਬੀਜੇਪੀ ਦੇਖੀ ਹੈ ਜਾਂ ਆਪਣਾ ਕੀ ਕਹਿੰਦੇ ਆਪਣਾ ਕਾਂਗਰਸ, ਠੀਕ ਹੈ ਜੀ, ਅੱਜ ਸਾਡੇ ਪੰਜਾਬ ਨੂੰ ਇੱਕ ਨਵਾਂ ਚਿਹਰਾ ਮਿਲਿਆ ਹੋਇਆ, ਚਲੋ ਟਾਈਮ ਲੱਗਦਾ ਹਰ ਚੀਜ਼ ਨੂੰ, ਪਰ ਜਿਹੜਾ ਇਹ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੀਆਂ, ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਬੰਦਾ ਅੰਮ੍ਰਿਤਪਾਲ ਕਿੱਥੋਂ ਆ ਜਾਂਦਾ ਹੈ, ਕਿੱਥੋਂ ਆਇਆ ਹੋਇਆ। ਤੁਸੀਂ ਅਮਿਤ ਜੀ ਇੱਕ ਚੀਜ਼ ਦੇਖੋ ਨਾ ਕਿ ਜਦੋਂ ਭਿੰਡਰਾਂ ਵਾਲੇ ਦਾ ਮਰਡਰ ਹੋਇਆ ਸੀਗਾ, ਉਸ ਵੇਲੇ ਸਾਡੇ ਜਿਹੜੇ ਸਿੱਖ ਭਰਾ ਸੀਗੇ ਪੰਜਾਬ ਦੇ ਵਿੱਚ ਜਿਹੜੇ ਸ਼ਾਂਤੀ ਚਾਹੁੰਦੇ ਸੀ, ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਸੀਗਾ, ਔਰ ਉਹਨਾਂ ਨੇ ਐਕਸੈਪਟ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈ ਸੀਗੀ, ਕਿਉਂਕਿ ਕਾਂਗਰਸ ਨੇ ਹੀ ਉਹ ਅਟੈਕ ਕਰਵਾਇਆ ਸੀਗਾ ਭਿੰਡਰਾਂ ਵਾਲੇ ਦੇ ਉੱਤੇ, ਜਿਹੜਾ ਮਰਡਰ ਸੀਗਾ ਪਿੰਡਾਂ ਵਾਲੇ ਦਾ ਗਵਰਨਮੈਂਟ ਵੱਲੋਂ ਆਰਡਰ ਹੋਇਆ ਸੀ। ਇੱਕ ਚੀਜ਼ ਤੁਹਾਡੇ ਨਾ ਮੈਨੂੰ ਬਹੁਤ ਵਧੀਆ ਲੱਗੀ, ਤੁਸੀਂ ਇਹ ਗੱਲ ਕਹੀ ਕਿ ਸਿੱਖ ਹਿੰਦੂ ਸਿੱਖ ਹੈ ਨੋ ਮਾਂ ਦਾ ਰਿਸ਼ਤਾ, ਬਿਲਕੁਲ ਜੀ, ਅਸੀਂ ਸਾਰੇ ਇਕੱਠੇ ਹਾਂ, ਕੋਈ ਇਹ ਨਹੀਂ ਹਿੰਦੂ ਸਿੱਖ ਮੁਸਲਿਮ ਈਸਾਈ ਸਭ ਆਪਸ ਮੇਂ ਭਾਈ ਭਾਈ, ਪਰ ਅਸੀਂ ਆਪਣੇ ਸਮਾਜ ਦਾ ਜੇ ਅਸੀਂ ਇਹ ਕਹਿੰਦੇ ਹਾਂ ਪੰਜਾਬ ਦੇ ਵਿੱਚ ਰਾਮ ਰਾਜ ਹੋਵੇ, ਠੀਕ ਹੈ ਜੀ, ਭਗਵਾਨ ਸ਼੍ਰੀ ਰਾਮ ਦਾ ਰਾਜ ਹੋਵੇ ਪੰਜਾਬ ਦੇ ਵਿੱਚ, ਜੇ ਕਿੰਨਾ ਵਧੀਆ ਅਸੀਂ ਰਵਾਂਗੇ, ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਹਿੰਦੂ ਕਮਿਊਨਿਟੀ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਹਾਂ, ਪਰ ਇਹ ਜਿਹੜੇ ਇਹ ਸਾਡੇ ਨਾਲ ਵਿਤਕਰੇ ਕਰਦੇ ਆ, ਠੀਕ ਹੈ ਜੀ, ਸਾਨੂੰ ਆਪਣਾ ਹੱਕ ਕੋਈ ਵੀ ਹੈ ਦਰੀਆਂ 'ਤੇ ਬਹਿ ਕੇ ਲੈਣਾ ਪੈਂਦਾ, ਵੀ ਅਸੀਂ ਅਸੀਂ ਕਿਉਂ ਖੇਡਦੇ ਹਾਂ, ਅਸੀਂ ਕਿਉਂ ਪਿੱਟਦੇ ਹਾਂ, ਠੀਕ ਹੈ ਜੀ। ਅੱਜ ਸਾਡੀ ਕੌਮ ਨੂੰ ਸ਼ਰੇਆਮ ਟਾਰਗੇਟ ਕੀਤਾ ਜਾਂਦਾ ਪਿਆ, ਸ਼ਰੇਆਮ ਧਮਕੀਆਂ ਭਰੇ ਫੋਨ, ਸ਼ਰੇਆਮ ਧਮਕੀਆਂ, ਤੁਸੀਂ ਇਹ ਸਾਲ ਕੋਈ ਵੀਡੀਓ ਪਾ ਰਹੇ ਨੇ, ਮਤਲਬ ਮੈਂ ਕਹਿੰਦਾ ਕਾਹੜਾ ਕਿਸ ਚੀਜ਼ ਦੀ ਕਿ ਸਾਨੂੰ ਚੈਲੰਜ ਡਰਾਉਣਾ, ਮਤਲਬ ਇਹ ਕੀ ਹੈ ਅਮਿਤ ਜੀ, ਸਾਡੀ ਇਹਨਾਂ ਨੂੰ ਇਹਨਾਂ ਨੂੰ ਇੱਕ ਚੀਜ਼ ਮੈਂ ਦੱਸਦਾ ਵਾਂ ਕਿ ਸਾਡੀ ਹਿੰਦੂ ਕੌਮ ਨਾ ਡਰਨ ਵਾਲੀ ਨਹੀਂ ਹੈਗੀ, ਨਾ ਕਦੀ ਡਰਦੀ ਹੈ, ਸਨਾਤਨ ਧਰਮ ਯੁਗੋ ਯੁਗ ਬਹੁਤ ਵੱਡਾ ਵੈ। ਅਮਿਤ ਜੀ, ਹਿੰਦੂ ਕੌਮ ਤਾਂ ਜਦੋਂ ਮੁਸਲਮਾਨਾਂ ਨੇ ਹਿੰਦੁਸਤਾਨ ਤੇ ਅਟੈਕ ਕੀਤਾ ਸੀਗਾ, ਮੁਗਲ ਆਏ ਸੀ ਉਦੋਂ ਨੀ ਡਰੀ, ਜੇ ਉਸ ਵੇਲੇ ਹਿੰਦੂ ਕੌਮ ਡਰ ਜਾਂਦੀ ਅੱਜ ਹਿੰਦੂ ਖਤਮ ਹੋ ਜਾਂਦੇ, ਅੱਜ ਹਿੰਦੂ ਇੰਨਾ ਕੁ ਹਿੰਦੂਆਂ ਤੇ ਤਸ਼ੱਦਦ ਕੀਤਾ ਗਿਆ ਸੀਗਾ ਮੁਗਲਾਂ ਵੱਲੋਂ ਕਿ ਅੱਜ ਹਿੰਦੂ ਸਾਰੇ ਮੁਸਲਮਾਨ ਹੁੰਦੇ, ਪਰ ਜਿਹੜੀ ਕੌਮ ਉਦੋਂ ਡਰੀ ਹੁਣ ਕਿੱਥੋਂ ਡਰ ਜਾਏਗੀ। ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਜਿਹੜੇ ਸਿੱਖ ਹੈਗੇ ਨੇ ਉਹ ਸਾਡੇ ਜਿਹੜੇ ਵੱਡੇ ਭਰਾ ਨੇ ਉਹ ਅੱਜ ਵੀ ਸਾਡੇ ਨਾਲ ਨੇ, ਜੇ ਕੁਛ ਕੁ ਖੋਤੇ ਹੈਗੇ ਨੇ ਜਿਹੜੇ ਬਾਹਰੋਂ ਫੰਡਿਡ ਹੈਗੇ ਨੇ ਜਿਹੜੇ ਸਿਰਫ, ਮੈਂ ਤੁਹਾਨੂੰ ਦੱਸਦਾ ਅੱਜ ਇਹਨਾਂ ਦਾ ਜਿਹੜਾ ਮੇਨ ਹੈ ਜਿਹੜਾ ਅਸੀਂ ਦੇਖ ਰਹੇ ਹਾਂ, ਮੈਂ ਤੁਹਾਡੀ ਇੱਕ ਮਿੰਟ ਮੈਂ ਤੁਹਾਡੀ ਨਾਲ ਗੱਲ ਕਰਦਾ ਇੱਥੇ, ਮੈਂ ਤੁਹਾਡੀ ਗੱਲ ਬਿਲਕੁਲ ਸਹੀ ਆ, ਆਪਾਂ ਮੈਂ ਤੁਹਾਨੂੰ ਉਹੀ ਗੱਲ ਦੁਬਾਰਾ ਬੋਲ ਰਿਹਾ, ਹਿੰਦੂ ਸਿੱਖ ਮੁਸਲਿਮ ਈਸਾਈ ਸਭ ਆਪਸ ਮੇਂ ਭਾਈ ਭਾਈ, ਠੀਕ ਹੈ, ਮੈਂ ਇਹੀ ਗੱਲ ਤੁਹਾਨੂੰ ਦੁਬਾਰਾ ਬੋਲ ਰਿਹਾ। ਮੈਂ ਕਿਉਂ ਬੋਲ ਰਿਹਾ ਕਿ ਮੁਸਲਮਾਨ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ, ਠੀਕ ਹੈ ਜੀ, ਕ੍ਰਿਸਚਨ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ, ਸਿੱਖ ਭਰਾ ਵੀ ਮੇਰੇ ਨਾਲ ਕੰਮ ਕਰਦੇ ਹੈ, ਮਤਲਬ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨਾ, ਜਿਹੜੀ ਬਾਹਰੋਂ ਫੰਡਿੰਗਾਂ ਦੇ ਸਿਸਟਮ, ਹੁਣ ਅੰਮ੍ਰਿਤਪਾਲ ਹੈ, ਸਿਮਰਨਜੀਤ ਸਿੰਘ ਮਾਨ ਲਗਾ ਲਓ, ਤੁਸੀਂ ਹਿਸਾਬ ਲਗਾ ਕਿਉਂ ਹੋ ਰਿਹਾ, ਮੈਂ ਤੁਹਾਨੂੰ ਉਹੀ ਦੱਸਣ ਲੱਗਾ ਨਾ, ਉਹ ਫੰਡਿੰਗ ਸਿਸਟਮ ਕਿਉਂ ਹੈ, ਸਾਡੇ ਪੰਜਾਬ ਦੇ ਯੂਥ ਨੂੰ ਕਿਉਂ ਖਤਮ ਕੀਤਾ ਜਾ ਰਿਹਾ। ਫੰਡਿੰਗ ਉਹੀ ਕਰ ਸਕਦਾ ਜਿਹਦੇ ਕੋਲ ਐਕਸੈਸ ਪੈਸਾ ਹੋਵੇ, ਐਕਸੈਸ ਪੈਸੇ ਦੇ ਵਿੱਚ ਵੀ ਬੰਦਾ ਉਹੀ ਕੱਢ ਸਕਦਾ ਵਾ ਜਿਹਨੂੰ ਉਸ ਪੈਸੇ ਨੂੰ ਅੱਗੇ ਇਨਵੈਸਟ ਕਰਨ ਦਾ ਕੋਈ ਬੈਨੀਫਿਟ ਦੇਖਦਾ ਹੋਵੇ। ਇਹ ਕੌਣ ਇਨਵੈਸਟ ਕਰਦਾ ਅਰੋੜਾ ਜੀ, ਜਿਹੜੇ ਬਾਹਰ ਅਸਾਈਲਮ ਲੈ ਕੇ ਬੰਦੇ ਬੈਠੇ ਨੇ ਨਾ ਬਾਹਰਲੀਆਂ ਕੰਟਰੀਜ਼ ਦੇ ਵਿੱਚ,
ਜਿਹੜੇ ਇੱਥੋਂ ਅੱਤਵਾਦ ਦਾ ਨਾਮ ਲੈ ਕੇ ਜਿਓਨੋਸਾਈਡ ਦਾ ਨਾਮ ਲੈ ਕੇ ਬਾਹਰ ਜਾ ਕੇ ਅਸਾਈਲਮ ਲੈ ਕੇ ਬੈਠ ਗਏ ਬਾਹਰਲੀਆਂ ਕੰਟਰੀਜ਼ 'ਚ ਆਸਟ੍ਰੇਲੀਆ ਅਮੈਰੀਕਾ ਕੈਨੇਡਾ ਇੰਗਲੈਂਡ ਇੱਦਾਂ ਦੀਆਂ ਵੱਡੀਆਂ ਕੰਟਰੀਜ਼ 'ਚ ਜਾ ਕੇ ਅਸਾਈਲਮ ਲੈ ਕੇ ਬੈਠ ਗਏ ਕਿ ਸਾਨੂੰ ਖਤਰਾ ਵਾ ਇੰਡੀਆ ਦੇ ਵਿੱਚ ਤੇ ਇਹ ਚੀਜ਼ ਜਿਹੜੀ ਅਸੀਂ ਅਗਰ ਵਾਪਸ ਇੰਡੀਆ ਜਾਵਾਂਗੇ ਤੇ ਸਾਡੀ ਜਾਨ ਨੂੰ ਤੇ ਸਾਡੇ ਪਰਿਵਾਰ ਨੂੰ ਖਤਰਾ ਵਾ ਉਹ ਅਸਾਈਲਮ ਲੈ ਕੇ ਬੈਠੇ ਨੇ ਹੁਣ ਪਿਛਲੇ ਤੁਸੀਂ ਦੇਖਿਆ ਹੋਣਾ 2 ਸਾਲ ਪਹਿਲੇ ਮੋਦੀ ਨੇ ਇੱਕ ਲਿਸਟ ਜਾਰੀ ਕਰਤੀ ਕਿ ਇਹ ਜਿਹੜੇ ਜਿੰਨੇ ਵੀ ਸਾਡੇ ਭਰਾ ਹੈਗੇ ਨੇ ਜਿਹੜੇ ਬਾਹਰ ਅਸਾਈਲਮ ਲੈ ਕੇ ਬੈਠੇ ਨੇ ਉਹ ਇੰਡੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਕ੍ਰਾਈਮ ਦੇ ਵਿੱਚ ਨਹੀਂ ਇਨਵੋਲਵਡ ਅਸੀਂ ਇਹਨਾਂ ਨੂੰ ਕਿਸੇ ਵੀ ਕੇਸ 'ਚ ਇਨਵੋਲਵ ਨਹੀਂ ਕਰਾਂਗੇ ਵਾਪਸ ਆ ਸਕਦੇ ਆ ਇਟ ਮੀਨਸ ਕਿ ਉਹਨਾਂ ਦਾ ਅਸਾਈਲਮ ਖਤਮ ਹੋ ਰਿਹਾ ਸੀ ਕਿਉਂਕਿ ਜਦੋਂ ਉਹਨਾਂ ਦਾ ਅਸਾਈਲਮ ਖਤਮ ਹੋਏਗਾ ਉਹਨਾਂ ਨੂੰ ਬਾਹਰੋਂ ਡੀਪੋਰਟ ਕੀਤਾ ਜਾਊਗਾ ਵੀ ਭਾਈ ਹੁਣ ਤੁਹਾਨੂੰ ਇੰਡੀਆ ਗਵਰਨਮੈਂਟ ਨੇ ਕਹਿਤਾ ਵਾ ਵੀ ਤੁਹਾਡੇ ਅਗੇਂਸਟ ਕੁਛ ਨਹੀਂ ਹੈ ਤੁਹਾਨੂੰ ਅਸੀਂ ਲੀਗਲੀ ਕੁਛ ਨਹੀਂ ਕਹਿੰਦੇ ਤੁਸੀਂ ਵਾਪਸ ਇੰਡੀਆ ਜਾਓ ਹੁਣ ਉਹਨਾਂ ਨੂੰ ਖਤਰਾ ਪੈ ਗਿਆ ਕਿ ਅਗਰ ਇੰਡੀਆ ਵਾਪਸ ਵੜ ਕੇ ਤੇ ਬਾਹਰੋਂ ਬਿਜ਼ਨਸ ਬੰਦ ਹੋ ਜਾਣੇ ਨੇ ਜਿਹੜੇ ਇੰਨੇ ਉਹਨਾਂ ਨੇ ਬਾਹਰ ਫੈਲਾ ਲਏ ਨੇ ਉਹ ਅਸਾਈਲਮ ਦੇ ਕੇਸ ਉਹਨਾਂ ਦੇ ਖਤਮ ਹੋਣਗੇ ਉਹ ਅਸਾਈਲਮ ਤੋਂ ਬਚਣ ਦੇ ਚੱਕਰ ਦੇ ਵਿੱਚ ਇਹ ਪੰਜਾਬ ਦੇ ਵਿੱਚ ਦੁਬਾਰਾ ਦੀ ਫੰਡਿੰਗ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਫਿਰ ਉੱਥੇ ਅਸਾਈਲਮ ਦੀਆਂ ਫਾਈਲਾਂ ਲਗਾਉਣਗੇ ਉਹ ਅਸਾਈਲਮ ਦੇ ਫਾਈਲਾਂ ਲਗਾਉਣ ਦੇ ਪੈਸੇ ਲੈਂਦੇ ਨੇ ਜਿਹੜੇ ਇੱਥੋਂ ਔਰ ਇੱਥੇ ਦੇ ਯੂਥ ਨੂੰ ਬਰਬਾਦ ਕਰ ਰਹੇ ਨੇ ਪਿੰਡਾਂ ਦੇ ਯੂਥ ਨੂੰ ਬਰਬਾਦ ਕਰ ਰਹੇ ਨੇ ਉਹ ਯੂਥ ਇਹਨਾਂ ਦੇ ਪਿੱਛੇ ਲੱਗ ਕੇ ਅੱਜ ਵੀ ਜੇ ਇਹ ਕਹਿੰਦੇ ਨੇ ਕਿ ਸਾਡਾ ਜਿਵੇਂ ਹੁਣ ਅੰਮ੍ਰਿਤਪਾਲ ਇਹਨਾਂ ਨੇ ਦੁਬਈ ਤੋਂ ਭੇਜਿਆ ਪੈਸੇ ਦੇ ਕੇ ਉਹ ਕਹਿੰਦਾ ਵਾ ਕਿ ਪੰਜਾਬ ਦੇ ਵਿੱਚ ਸਿੱਖ ਰਾਜ ਹੋਵੇ ਪੰਜਾਬ ਦੇ ਵਿੱਚ ਤਾਂ ਅੱਗੇ ਸਿੱਖ ਰਾਜ ਹੈਗਾ ਵਾ ਪੰਜਾਬ ਦੇ ਵਿੱਚ ਮੈਕਸੀਮਮ ਮੰਤਰੀ ਸਿੱਖ ਨੇ ਪੰਜਾਬ 'ਚ ਸੀਐਮ ਸਿੱਖ ਹੈ ਪੰਜਾਬ ਦੇ ਵੱਡੇ ਅਫਸਰ ਸਾਰੇ ਸਿੱਖ ਨੇ ਪੰਜਾਬ ਦੇ ਤੁਸੀਂ ਕਿਸੇ ਸਕੂਲ 'ਚ ਚੱਲਿਆ ਉਹ ਸਿੱਖ ਭਰਾ ਪੜ੍ਹਾ ਰਹੇ ਨੇ ਪੰਜਾਬ 'ਚ ਕਿਸੇ ਦਫ਼ਤਰ ਚੱਲਿਆ ਉਹ ਸਿੱਖ ਭਰਾ ਬੈਠੇ ਨੇ ਕੁਰਸੀਆਂ ਦੇ ਉੱਤੇ ਪੰਜਾਬ ਦੇ ਕਿਸੇ ਮੰਤਰੀ ਕੋਲੋਂ ਚੱਲਿਆ ਉਹ ਸਿੱਖ ਭਰਾ ਹੈਗਾ ਵਾ ਸੀਐਮ ਸਾਡਾ ਸਿੱਖ ਰਿਹਾ ਅੱਜ ਤੱਕ ਸਿੱਖ ਰਾਜ ਕਿੱਥੇ ਨਹੀਂ ਔਰ ਇਹ ਉਸ ਉਹਨਾਂ ਸਿੱਖਾਂ ਨੂੰ ਸਿੱਖ ਨਹੀਂ ਮੰਨਦੇ ਇਹ ਕਿਹੜਾ ਸਿੱਖ ਨੂੰ ਲਿਆ ਕੇ ਬਿਠਾਉਣਾ ਚਾਹੁੰਦੇ ਨੇ ਜਿਹਨੇ ਇਹ ਕਰਨਾ ਹੋਵੇ ਔਰ ਇਹ ਅੰਮ੍ਰਿਤਪਾਲ ਵਰਗਾ ਜਿਹੜਾ ਕਿ ਆਪ ਝੂਠ ਦੀ ਪੰਡ ਹੈ ਜਿਹਨੇ ਕਿ ਦੀਪ ਸਿੱਧੂ ਨੇ ਜਿਹਦਾ ਫੋਨ ਬੰਦ ਕੀਤਾ ਹੋਇਆ ਸੀ ਦੀਪ ਸਿੱਧੂ ਸਾਡੀ ਬਾਰ ਦਾ ਮੈਂਬਰ ਸੀਗਾ ਇੱਥੇ ਲੁਧਿਆਣਾ ਬਾਰ ਦਾ ਔਰ ਦੀਪ ਸਿੱਧੂ ਦਾ ਭਰਾ ਸਾਡਾ ਬਾਰ ਦਾ ਸੈਕਟਰੀ ਹੈ ਉਹ ਦੀਪ ਸਿੱਧੂ ਸਾਡੇ ਨਾਲ ਇੱਥੇ ਆ ਕੇ ਵਿਚਰਦਾ ਰਹਿੰਦਾ ਸੀਗਾ ਠੀਕ ਹੈ ਸਾਡੇ ਉਹਦੇ ਨਾਲ ਵਿਚਾਰ ਨਹੀਂ ਮਿਲਦੇ ਸੀਗੇ ਪਰ ਜਿਹੜੇ ਦੀਪ ਸਿੱਧੂ ਨੇ ਜਿਹਨੂੰ ਕੌਮ ਦਾ ਹੀਰਾ ਕਹਿੰਦੀ ਹੈ ਜੇ ਉਹਨੇ ਇਸ ਅੰਮ੍ਰਿਤਪਾਲ ਦਾ ਫੋਨ ਬਲੌਕ ਕੀਤਾ ਸੀ ਤੇ ਕਿਸੇ ਕਾਰਨ ਨਾਲ ਬਲੌਕ ਕੀਤਾ ਹੋਊਗਾ ਜਿਸ ਬੰਦੇ ਨੇ ਫੋਨ ਨਹੀਂ ਕਿਸੇ ਦਾ ਬਲੌਕ ਕੀਤਾ ਸਦਾ ਸਾਰਿਆਂ ਦੀ ਆਵਾਜ਼ ਸੁਣੀ ਉਹਨੇ ਦਾ ਫੋਨ ਬਲੌਕ ਕੀਤਾ ਸੀ ਕਿਸੇ ਕਾਰਨ ਨਾਲ ਕੀਤਾ ਹੋਇਆ ਸੀਗਾ ਇਟ ਮੀਨਸ ਕਿ ਇੰਨਾ ਘਟੀਆ ਬੰਦਾ ਅੰਮ੍ਰਿਤਪਾਲ ਕਿ ਦੀਪ ਸਿੱਧੂ ਨੇ ਇਹਦਾ ਕਦੇ ਫੋਨ ਨਹੀਂ ਚੁੱਕਿਆ ਉਹ ਅੱਜ ਬਾਹਰੋਂ ਫੰਡਿੰਗ ਲੈ ਕੇ ਇੱਥੇ ਆ ਕੇ ਲੋਕਾਂ ਨੂੰ ਪ੍ਰਚਾਰ ਕਰ ਰਿਹਾ ਔਰ ਪ੍ਰਚਾਰ ਵੀ ਕੀ ਕਰ ਰਿਹਾ ਬੱਚਿਆਂ ਨੂੰ ਸਕੂਲਾਂ 'ਚ ਨਾ ਭੇਜੋਗੇ ਅਫਗਾਨਿਸਤਾਨ 'ਚ ਸਕੂਲ ਬੰਦ ਹੋਏ ਨੇ ਤਾਂ ਬੱਚੇ ਧਰੋਂ ਵੱਲ ਜੁੜੇ ਨੇ ਇਹ ਬੱਚਿਆਂ ਨੂੰ ਕਿਸ ਜਗ੍ਹਾ ਤੇ ਲਿਆਉਣਾ ਜਾਂਦਾ ਵਾ ਆਪ ਤੇ ਅਨਪੜ੍ਹ ਹੈ ਇਹਦੇ ਚਾਚੇ ਨੇ ਇੱਕ ਇੰਟਰਵਿਊ 'ਚ ਦੱਸਿਆ ਸੀਗਾ ਕਿ ਸਾਰਾ ਦਿਨ ਮੋਬਾਈਲ 'ਚ ਲਾਉਂਦਾ ਰਹਿੰਦਾ ਸੀ ਸਾਰਾ ਦਿਨ ਫੋਨ ਕਰਦਾ ਰਹਿੰਦਾ ਸੀ ਕੰਮ ਵਾਲੇ ਦਾ ਧਿਆਨ ਨਹੀਂ ਸੀਗਾ ਮਤਲਬ ਇਹ ਆਪਣੇ ਉਸ ਚਲਾਉਣਾ ਜਾਂਦਾ ਤਲਵਾਰਾਂ ਚੱਕ ਲਓ ਬੰਦੂਕਾਂ ਚੱਕ ਲਓ ਅਸਲਾ ਚੱਕ ਲਓ ਇਹ ਕਿਹੜੇ ਧਰਮ ਦੀ ਗੱਲ ਕਰ ਰਿਹਾ ਇਹ ਅੱਜ ਗੁਰੂ ਨਾਨਕ ਦੇਵ ਸਾਹਿਬ ਦੇ ਧਰਮ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਸਦਾ ਪ੍ਰੇਮ ਦਾ ਸਦਾ ਆਪਸ ਦੀ ਭਾਈਚਾਰੇ ਦਾ ਸੰਦੇਸ਼ ਦਿੱਤਾ ਇਹ ਕਿਹੜੇ ਧਰਮ ਦੀ ਗੱਲ ਕਰ ਰਿਹਾ ਕਿਹੜੇ ਧਰਮ ਵਾਲੇ ਪਾਸੇ ਬੰਦਿਆਂ ਨੂੰ ਜਾ ਰਿਹਾ ਇਹ ਸਿਰਫ ਸਿੱਖ ਕੌਮ ਦਾ ਨੁਕਸਾਨ ਕਰਨ ਲਈ ਆਇਆ ਹੋਇਆ ਅੰਮ੍ਰਿਤਪਾਲ ਬਾਹਰੋਂ ਫੰਡਿੰਗ ਲੈ ਕੇ ਉਹ ਅਸਾਈਲਮ ਵਾਲੇ ਬੰਦਿਆਂ ਕੋਲੋਂ ਪੈਸੇ ਲੈ ਕੇ ਜਿਹੜੇ ਬੰਦੇ ਬਾਹਰ 2 ਨੰਬਰ 'ਚ ਬੈਠੇ ਨੇ ਇਹ ਬੰਦਾ ਕਿਤੇ ਵੀ ਧਰਮ ਦੀ ਰਾਜਨੀਤੀ ਨਹੀਂ ਕਰ ਰਿਹਾ ਇਹ ਫਿਰ ਨੁਕਸਾਨ ਪਹੁੰਚਾਏਗਾ ਔਰ ਅਸੀਂ ਸੁਪਰੀਮ ਕੋਰਟ ਦੇ ਵਿੱਚ ਇਹੀ ਜਿਹੜੀ ਲਗਾਉਣ ਜਾ ਰਹੇ ਹਾਂ ਰਿਵਿਊ ਪਟੀਸ਼ਨ ਤੇ ਏਸੀ ਤੇ ਲਗਾਉਣ ਜਾ ਰਹੇ ਹਾਂ ਕਿ ਇੱਦਾਂ ਦੇ ਅੰਮ੍ਰਿਤਪਾਲ ਵਰਗੇ ਬੰਦੇ ਇਹ ਜਿਹੜੇ ਆਰਡਰ ਹੋਇਆ ਸੀ ਆਨਰੇਬਲ ਸੁਪਰੀਮ ਕੋਰਟ ਤੋਂ ਉਹਦਾ ਨਜਾਇਜ਼ ਫਾਇਦਾ ਚੱਕ ਕੇ ਇਹ ਪੰਜਾਬ ਦੇ ਵਿੱਚ ਦੁਆਰਤੀ ਖਾਲਿਸਤਾਨ ਦੀ ਅੱਗ ਝੋਂਕਣਾ ਚਾਹੁੰਦਾ ਪੰਜਾਬ ਨੂੰ ਦੁਆਰਤੀ ਉਹੀ ਦੌਰ ਲਿਆਉਣਾ ਚਾਹੁੰਦਾ ਤੇ ਯੂਥ ਨੂੰ ਭੜਕਾ ਰਿਹਾ ਹੈ ਆਪਣੇ ਪਿੱਛੇ ਲਗਾ ਰਿਹਾ ਮੈਂ ਤੁਹਾਨੂੰ ਵਕੀਲ ਸਾਹਿਬ ਉਹੀ ਗੱਲ ਕਹਿ ਰਿਹਾ ਵਾਂ ਕਿ ਦੇਖੋ ਸਰਕਾਰਾਂ ਸੁੱਤੀਆਂ ਪਈਆਂ ਕੰਮ ਸਾਨੂੰ ਕਰਨੇ ਪੈਂਦੇ ਆ ਬਦਨਾਮ ਵੀ ਅਸੀਂ ਲੋਕ ਹੁੰਦੇ ਹਾਂ ਠੀਕ ਹੈ ਜੀ ਬਦਨਾਮ ਵੀ ਅਸੀਂ ਲੋਕ ਹੁੰਦੇ ਹਾਂ ਕਿ ਸਰਕਾਰਾਂ ਨੂੰ ਅਸੀਂ ਕਹੀਦਾ ਕਿ ਤੁਸੀਂ ਜਾਗੋ ਕਿ ਹਕੂਮਤ ਰਾਜ ਤੁਹਾਡਾ ਵੈ ਠੀਕ ਹੈ ਜੀ ਚਾਹੇ ਉਹ ਮੋਦੀ ਸਾਹਿਬ ਨੇ ਸਾਨੂੰ ਮਾਣ ਵੀ ਹੈ ਠੀਕ ਹੈ ਉਹ ਬਾਰ ਬਾਰ ਕਨੇ ਬਾਰ ਬਾਰ ਗੱਲ ਕਰਦਾ ਇੱਥੋਂ ਆਪਣਾ ਕੀ ਕਹਿੰਦੇ ਅੰਮ੍ਰਿਤਪਾਲ ਕਿ ਪੰਜਾਬ ਦੇ ਵਿੱਚ ਜਾਂ ਹੋਰ ਵੀ ਬਾਹਰ ਬੰਦੇ ਬੈਠੇ ਆ ਕਿ ਪੰਜਾਬ ਦੇ ਵਿੱਚ ਮੈਂ ਇਹ ਕਿੰਨੀ ਵਾਰੀ ਮੈਂ ਬੋਲ ਚੁੱਕਾ ਵਾਂ ਕਿ ਤੁਸੀਂ ਜੇ ਖਾਲਿਸਤਾਨ ਬਣਾਉਣਾ ਹੀ ਹੈ ਕੁਛ ਲੈਣਾ ਕੈਨੇਡਾ 8 ਗੁਣਾ ਵੱਡਾ ਵੈ ਦੇਖੋ ਜੀ ਨਾ ਇਹਦਾ ਖਾਲਿਸਤਾਨ ਕਦੇ ਬਣਿਆ ਨਾ ਹੀ ਕਦੇ ਬਣਨਾ ਹਾਂ ਬਿਲਕੁਲ ਬਿਲਕੁਲ ਠੀਕ ਹੈ ਜੇ ਇਹਨਾਂ ਨੇ ਕੋਈ ਖਾਲਸਾ ਰਾਜ ਸੀਗਾ ਇੱਕ ਚੀਜ਼ ਨਾ ਉਹ ਸੀਗਾ ਪਾਕਿਸਤਾਨ 'ਚ ਲਾਹੌਰ ਦੇ ਵਿੱਚ ਮੈਂ ਠੀਕ ਹੈ ਬਹੁਤ ਅੱਛਾ ਉਸ ਵੇਲੇ ਖਾਲਸਾ ਰਾਜ ਸੀਗਾ ਇਹ ਦੁਆਰਤੀ ਸਥਾਪਿਤ ਕਰਨ ਪਰ ਇੰਡੀਆ ਦੇ ਵਿੱਚ ਨਾ ਹੀ ਤਾਂ ਖਾਲਿਸਤਾਨ ਬਣਿਆ ਤੇ ਨਾ ਹੀ ਕੋਈ ਪ੍ਰੋਵੀਜ਼ਨ ਹੈ ਖਾਲਿਸਤਾਨ ਬਣਨ ਦੀ ਮੈਂ ਵਕੀਲ ਸਾਹਿਬ ਉਹੀ ਚੀਜ਼ ਇੱਕ ਚੀਜ਼ ਤੁਹਾਨੂੰ ਡਿਸਕਸ ਕਰਨ ਆਇਆ ਸੀਗਾ ਕਿ ਆਪਾਂ ਲੋਕ ਲੜਾਈਆਂ ਲੜਦੇ ਹਾਂ ਠੀਕ ਹੈ ਜੀ ਆਪਣੇ ਧਰਮ ਦੀ ਗੱਲ ਕਰਦੇ ਹਾਂ ਅਸੀਂ ਫਿਰ ਬੁਰੇ ਹਾਂ ਕਿਉਂ ਬੁਰੇ ਹਾਂ ਅਸੀਂ ਲੋਕ ਆਪਣੇ ਧਰਮ ਦੀ ਗੱਲ ਕਰ ਰਹੇ ਹਾਂ ਅਸੀਂ ਮਾੜੇ ਹਾਂ ਦੇਖੋ ਜੀ ਅਸੀਂ ਕਹਿੰਦੇ ਹਾਂ ਸਾਡਾ ਇਹ ਧਰਮ ਜਾ ਕੇ ਅਸੀਂ ਆਪਣੇ ਬੰਦਿਆਂ ਨੂੰ ਜਗਾ ਰਹੇ ਹਾਂ ਅਸੀਂ ਫਿਰ ਮਾੜੇ ਹਾਂ ਮੈਂ ਤੁਹਾਡੀ ਜਗਾ
मुर्गा सब तो पहले उठ के बंदे नूं जगांदा है और वही मुर्गा शाम तक कटिया जांदा है। यह जड़ा भी बंदा जिन्हों जगाएगा जदों धर्म नूं वो सब तो पहले वही टारगेट होएगा। इस करके इस चीज का सानू कोई दुख नहीं है कि असं टारगेट हो रहे हैं। मैं अगे भी अपने धर्म लिए काम करता रहा लीगली जो भी मेरे हाथ है जो भी केस ने असं देख रहे हैं वा मैं थोड़ा भी देख रहा वा एन आई ए वाला केस भी देख रहा वा दूजे केस भी देख रहा और अगो भी मैं करता रहा सुप्रीम कोर्ट जो असं रिव्यू भी फाइल करा पर असी इन्हों तो इन्हों खोतिया तो असं नहीं डरना। हूं तुम मैं दसा भी शरेआम तुम पिछे किनिया धमकिया आई एक चीज मैं कहना चाहना सरकार भी सो रही है सरकार जगाने लिए भी है कि एक बंदा साडा केस हिंदुत्व के केस लड़दा है आप मान योग अपने डीजीपी साहब मिलकर आने मान योग आप एडीजी साहब मिलकर आने मान योग अपने पुलिस कमिश्नर साहब भी कहने मैं ये कहना कि एक बंदा हिंदुत्व लिए केस लड़ता है हिंदुत्व लिए लड़ाई लड़ रहा है आप फिर अंगैली क्यों कर रहे हैं आप शरेआम कह रहे हैं कि मैं हिंदुत्व लिए काम करता जो साढ़े वकील साहब हिंदुत्व लिए काम करते हैं जब कहीं मैं मेरे केस नहीं कई हिंदू भरावान के होर भी केस लड़े जाते हैं फिर भी सरकार की सोच रही है सरकार का कुछ भी मोटिव नहीं पता सरकार क्यों नहीं ध्यान दे रही शरेआम धमकिया भी मिल गई चैंबर के आके तो बोले भी गए ने कई कट्टरपतियों वालों अपशब्द भी बोले गए हैं लंघ दे वाले टांचा भी मारी गई पर इन्हों यह कहना चाहते हैं सुती सरकार भी कि हिंदू जगाने आए हैं हिंदू जगाकर जाएंगे चाहे वह साढ़े वकील साहब भी ने दलेर ने हिम्मत रख रहे हैं बोलने की जे काम करते हैं साढ़े कोर्ट कचहरी के केस देखते हैं मतलब उपर हम खालिस्तान जी खालिस्तान की मांग जी करते उनके रिट पटीशन पवाएंगे मतलब कितनी बढ़िया सोच है। मैं जो सा लुधियाने च बंब ब्लास्ट होया दिसंबर दे विच उस तो चार दिन पहले मैनू एक साढ़े वकील साहब जिहड़े कि मैं हुण कहना नहीं चाहता खालिस्तानी माइंडेड ने वह मैं चार दिन पहले धमकी देंदे ने कहते खुरमी भी तू हट जा साडे बंदे तेरे पिछे ने फिर ना कहीं भी तेरा नुकसान हो जाएगा। तो मैं उन्होंने कहा भी मैं दस गलत की कर रहा वा तो वह कहते बस तेन दसता वा भी हट जा भी मैनू कई बार मेरे बंद का मैसेज आया चार दिन बाद बंब ब्लास्ट हो जाता है जिथे बंब ब्लास्ट होंगे मेरी उत्थे हाजरी लगी हुई है जिथे बंब ब्लास्ट होंगे वो सामने वाली कोर्ट च मैं उस वे खड़ा सी मेरी हाजरी लगी हुई है वह प्रूफ है उसके ठीक है। उस तो बाद बंब ब्लास्ट तो बाद मैं एक मेरी यही कंप्लेट डीजीपी साहब नूं सीपी साहब नूं जाती है जी रूटीन चैकिंग होंगी इतने वो मैं वह चीज लिख दिना वा वो लिखण तो बाद वकील साहब के नाल वकील साहब मैनू नीचे पार्किंग च मिलते ने मैनू कहते ने भी खुरमी तेन कंप्लेटा देने का बहुत शौक है भी हूं तेन खतरा वा तो असं चार बंदे तेरे पिछे फिर परमानेंट ला ही दिने अपने ते मैं उन्होंने कहा कोई गल नहीं ला लो तुम देखी जाओ कि जो होगा भी जो भगवान ने लिखा वा वो होगा तो मतलब कि पुलिस डिपार्टमेंट के विचों भी इन्हों दस दिता जाता है भी थोड़ा नाम पा के इदा कंप्लेट दी गई है भी इस हालात इतने पैदा हुए हैं खालिस्तानिया की पहुंच कितने तक हैगी है तुम देखो दफ्तर तक कि साड़ी दिती हुई कंप्लेट साड़ी दिती हुई कोई इनफोरमेशन इन्हों तक पुलिस डिपार्टमेंट वालों पहुंचा दी जाती है। मैं एक चीज यही खुरमी साहब दसदा वा कि मैं ये समझदा कि प्रशासन भी लगा लो कद तक देखता है कि जब तक वेट करते हैं कि साढ़े ते हमले कदों होंगे बिल्कुल जी सरकार ही वेट कर दी है कि इन्हें हमले कदों होंगे मेरे तो दाल करो दो तीन बार अतवादी हमले हो गए तुम मेरे केस लड़ते हो तुम सारा कुछ करते हो ठीक है जी हूँ मैं प्रशासन भी दस चुका वा फिर भी हजे तक कोई सुनवाई नहीं कोई वो नहीं ये मतलब वेट कर रहे ना वेट किया जाता है चलो जो भी है धमकियां वेट किया जाता है चलो मैं ठीक है प्रशासन की मर्जी है असि अपना तथ रख सकते हैं बोल सकते हैं डेमोक्रेसी असि अपना सब कुछ कह सकते हैं मतलब लड़ाई जी हिंदुत्व की जी असि लड़ी जानी है चाहे साड़ी जान भी चली जाए परवाह नहीं करनी मैं बिल्कुल नहीं छड़नी बिल्कुल लगे हुए हो असि लगे हुए हैं जो जिथा जिन्ना सा बन पैदा जिन्ना भगवान ने सू दिता है असि अपना कार्य कर रहे हैं और हिंदू संगठनों मैं अपील करता हूं सारे एकजुट होकर चलो तो इन्होंने खोतिया तो बिल्कुल डरन की लड़ नहीं ये चार चपेड़ा की मार नहीं है खोते जेडे आ चार बंदे अगे चार बंदे पिछे लैके तुरे फिरते हैं इन्हों के पले है कुछ नहीं है सिर्फ माइक से भौंकन जोगा वै जे इन्ना ही पले होंगे तो दुबई जाके कुछ कर लेंदा जो दुबई कुछ नहीं कर सकता जरा कड़ा फुद्दू से कड़ा फुद्दू हों जो पिछोर फुद्दू से किसी होर वो तुम सुनियो आया वा इस करके ये पले कुछ नहीं है ये सिर्फ यूथ न खराब करना आया पंजाब चो इंडस्ट्री भजा आया
ਪੰਜਾਬ ਚ ਇੰਡਸਟਰੀ ਭੱਜਣ ਦੇ ਨਾਲ ਬੇਰੋਜ਼ਗਾਰੀ ਵਧੇਗੀ, ਕ੍ਰਾਈਮ ਵਧੇਗਾ, ਸਾਡਾ ਯੂਥ ਖਰਾਬ ਹੋਏਗਾ, ਇਹਨੇ ਕਦੇ ਨਹੀਂ ਕਿਹਾ। ਲੋਕਾਂ ਦੇ ਵਿੱਚ ਡਰ ਬਹੁਤ ਜ਼ਿਆਦਾ ਪੈ ਗਿਆ, ਬਿਲਕੁਲ ਡਰ ਪੈ ਗਿਆ, ਪਰ ਮੈਂ ਆਪਣੇ ਕਮਿਊਨਿਟੀ ਨੂੰ, ਹਿੰਦੂ ਕਮਿਊਨਿਟੀ ਨੂੰ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਨਾ ਡਰੋ, ਅਸੀਂ ਜਿੰਨਾ ਬਣ ਪੈਂਦਾ ਅਸੀਂ ਤੁਹਾਡੇ ਨਾਲ ਹੈਗੇ ਹਾਂ, ਜੋ ਅਸੀਂ ਕਰ ਸਕੇ ਸਾਡੇ ਕੋਲ ਆਓ, ਅਸੀਂ ਤੁਹਾਡੇ ਨਾਲ ਖੜਾਂਗੇ, ਜਿੱਥੇ ਤੱਕ ਸਾਡਾ ਵਾਹ ਪਿਆ ਅਸੀਂ ਤੁਹਾਡੇ ਨਾਲ ਚੱਲਾਂਗੇ। ਔਰ ਜੋ ਇਹਨਾਂ ਨੇ ਹੁਣ ਕ੍ਰਿਸਚਨ ਕਮਿਊਨਿਟੀ ਨੂੰ ਵੀ ਡਰਾਉਣਾ ਸ਼ੁਰੂ ਕੀਤਾ, ਇਹਨੇ ਕਦੇ ਆਪਣੇ ਬੰਦਿਆਂ ਨੂੰ ਨਹੀਂ ਕਿਹਾ ਵੀ ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ, ਜਿਹੜੇ ਬੇਚਾਰੇ ਗਰੀਬ ਔਰ ਕ੍ਰਿਸਚਨ ਅਗਰ ਜਾ ਰਹੇ ਨੇ ਉਹਨਾਂ ਦੇ ਉੱਥੇ ਫੰਕਸ਼ਨ ਜਾ ਰਹੇ ਨੇ, ਅਸੀਂ ਇਹਨੇ ਕਦੇ ਨਹੀਂ ਕਿਹਾ ਵੀ ਅਸੀਂ ਤੁਹਾਨੂੰ ਪੜ੍ਹਾਉਂਦੇ ਹਾਂ। ਇਹ ਜਾ ਕੇ ਕ੍ਰਿਸਚਨਾਂ ਦਾ ਜਾ ਕੇ ਪ੍ਰੋਗਰਾਮ ਬੰਦ ਕਰਾਉਣ ਲੱਗ ਪਿਆ, ਇਹ ਅੱਜ ਉੱਧਰ ਗਏ ਨੇ, ਕੱਲ੍ਹ ਨੂੰ ਇਹ ਹਿੰਦੂਆਂ ਦੇ ਪ੍ਰੋਗਰਾਮ ਵਾਲੇ ਵੀ ਤੁਰ ਪੈਣਗੇ। ਇਸ ਕਰਕੇ ਅੱਜ ਹੀ ਆਪਣੀ ਜੁੱਤੀ ਦੇ ਵਿੱਚ ਦਮ ਰੱਖ ਕੇ ਹਿੰਦੂ ਸੰਗਠਨ ਇਹਦੇ ਅਗੇਂਸਟ ਖੜਨ, ਸਰਕਾਰ ਇਹਦੇ ਅਗੇਂਸਟ ਖੜੇ, ਤਾਂ ਕਿ ਕੱਲ੍ਹ ਨੂੰ ਜਿਹੜੇ ਇਹ ਬੰਦੇ ਆਪਣੇ ਮਗਰ ਲਗਾ ਕੇ ਕੱਲ੍ਹ ਨੂੰ ਇਹ ਮਾਹੌਲ ਖਰਾਬ ਕਰੇਗਾ ਪੰਜਾਬ ਦਾ, ਉਹ ਨਾ ਹੋਵੇ। ਤੇ ਅਸੀਂ ਬਹੁਤ ਜਲਦ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਫਾਈਲ ਕਰਾ ਕੇ ਵੀ ਇਹਦੇ ਅਗੇਂਸਟ ਐਕਸ਼ਨ ਕਰਾਵਾਂਗੇ, ਤੇ ਜਿਹੜਾ ਇਹਨਾਂ ਨੇ ਖਾਲਿਸਤਾਨ ਦਾ ਨਾਰਾ ਇੱਕ ਜਿਹੜਾ ਚੱਕਿਆ ਹੋਇਆ ਵਾ ਉਸ ਬਹਾਨਾ ਲਗਾ ਕੇ ਆਪਣਾ ਸੁਪਰੀਮ ਕੋਰਟ ਦਾ ਆਰਡਰ ਲੈ ਕੇ, ਅਸੀਂ ਉਸ ਚੀਜ਼ ਨੂੰ ਠੰਡ ਪਵਾਵਾਂਗੇ, ਉਹਨੂੰ ਠੱਲ ਪਵਾਵਾਂਗੇ, ਤਾਂ ਕਿ ਉਹ ਚੀਜ਼ ਅੱਗੋਂ ਇਹਨਾਂ ਤੇ ਨਾ ਇੰਪਲੀਮੈਂਟ ਹੋਵੇ। ਔਰ ਪਹਿਲੇ ਵਾਲਾ ਆਰਡਰ ਜਿਹੜਾ ਹੈਗਾ ਭਿੰਡਰਾਂ ਵਾਲੇ ਦੀ ਤੇ ਖਾਲਿਸਤਾਨ ਦੇ ਜਿਹੜੇ ਨਾਰੇ ਨੇ ਤੇ ਫੋਟੋਆਂ ਨੇ ਉਹ ਬੈਨ ਹੋਣੇ ਨੇ ਪੰਜਾਬ 'ਚ। ਮੈਂ ਜਾਨਵਰੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਆਪਣੇ ਸਮਾਜ ਨੂੰ, ਹਿੰਦੂ ਸਮਾਜ ਨੂੰ, ਕਿ ਹੁਣ ਜਿਹੜਾ ਵਕਤ ਆ ਰਿਹਾ ਮੇਰਾ ਹਿੰਦੂ ਸਮਾਜ, ਚਾਹੇ ਉਹ ਮੇਰੇ ਜਿੰਨੇ ਵੀ ਮੇਰੇ ਪੂਰੇ ਹਿੰਦੁਸਤਾਨ 'ਚ, ਪੰਜਾਬ ਦੇ ਨਹੀਂ ਪੂਰੇ ਹਿੰਦੁਸਤਾਨ 'ਚ, ਬਾਹਰ ਵਿਦੇਸ਼ਾਂ 'ਚ ਬੈਠੇ, ਕਿ ਅਸੀਂ ਸਾਰੇ ਇੱਕ ਹੋ ਜਾਈਏ। ਹੁਣ ਅਸੀਂ ਸਾਰੇ ਇੱਕ ਹੋ ਜਾਈਏ, ਇਹ ਸਭ ਦੀ ਲੜਾਈ ਹੈ, ਸਭ ਦੀ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਦੋਸਤੋ, ਅੱਜ ਅਸੀਂ ਆਪਣੇ ਭਰਾ ਐਡਵੋਕੇਟ, ਸਾਡੇ ਜਿਹੜੇ ਬੜੇ ਫੇਮਸ ਨੇ ਐਡਵੋਕੇਟ ਖੁਰਮੀ ਸਾਹਿਬ, ਜਿਹੜੇ ਕਿ ਹਿੰਦੂ ਦੀ, ਮਤਲਬ ਹਿੰਦੂ ਸਮਾਜ ਦੇ ਜਿੰਨੇ ਵੀ ਸਾਡੇ ਭਰਾ ਨੇ, ਉਹਨਾਂ ਦੇ ਸਾਰੇ ਮੈਟਰ ਕੇਸ ਕੂਸ ਦੇਖਦੇ ਨੇ, ਮੇਰੇ ਵੀ ਕਾਫੀ ਕੇਸ ਜਿਹੜੇ ਦੇਖਦੇ ਨੇ, ਜਿਹਦੇ ਵਿੱਚ ਮੇਰੇ ਨਾਲ ਬੜਾ ਹੀ ਧੱਕਾ ਵੀ ਹੋਇਆ ਸੀਗਾ, ਉਹ ਕੇਸਾਂ ਦੀ ਵੀ ਸਾਰੀ ਵੈਰੀਫਿਕੇਸ਼ਨ ਇਹੀ ਕਰਦੇ ਨੇ, ਸਭ ਕੁਝ ਇਹੀ ਦੇਖਦੇ ਨੇ। ਅਤੇ ਗੱਲ ਹੈਗੀ ਅੱਜ ਅੰਮ੍ਰਿਤਪਾਲ ਅਤੇ ਖਾਲਿਸਤਾਨ ਦੇ ਮੁੱਦੇ ਦੀ। ਅੰਮ੍ਰਿਤਪਾਲ ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਦੋਸਤੋ, ਮੈਂ ਪਹਿਲਾਂ ਵੀ ਕਿੰਨੀ ਵਾਰੀ ਕਈ ਚੈਨਲਾਂ 'ਤੇ ਬੋਲ ਚੁੱਕਾ ਵਾਂ ਕਿ ਇਹ ਉਹ ਸ਼ਖਸ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ। ਬਾਰ ਬਾਰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਆਵਾਜ਼ ਨੂੰ ਕਿਉਂ ਉਠਾਇਆ ਜਾ ਰਿਹਾ, ਜਦਕਿ ਖਾਲਿਸਤਾਨ ਦਾ ਕੁਛ ਵੀ ਲੈਣਾ ਦੇਣਾ ਪੰਜਾਬ 'ਚ ਨਹੀਂ ਹੈਗਾ, ਨਾ ਕੋਈ ਨਾਮ ਹੈ, ਨਾ ਕੋਈ ਲੈਣਾ ਦੇਣਾ ਹੈ। ਅੱਜ ਉਹੀ ਡਿਸਕਸ਼ਨ ਲਈ ਮੈਂ ਆਪਣੇ ਭਰਾ ਐਡਵੋਕੇਟ ਖੁਰਮੀ ਸਾਹਿਬ ਕੋਲ ਆਇਆ ਸੀਗਾ ਕਿ ਖੁਰਮੀ ਸਾਹਿਬ, ਇੱਕ ਬੰਦਾ ਜਾਣ ਕੇ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ਾਂ ਰਚ ਰਿਹਾ, ਕੋਸ਼ਿਸ਼ ਕਰ ਰਿਹਾ ਹੈ, ਇਹਨੂੰ ਕਿੱਦਾਂ ਠੱਲ ਪਵਾਈ ਜਾਵੇ, ਕਿੱਦਾਂ ਰੋਕਿਆ ਜਾਵੇ, ਸਰਕਾਰਾਂ ਵੀ ਨਹੀਂ ਸੋਚ ਰਹੀਆਂ। ਮੈਂ ਕਈ ਚੈਨਲ 'ਤੇ ਬੋਲ ਚੁੱਕਾਂ ਕਿ ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ, ਕਿਉਂ ਨਹੀਂ ਸੋਚਿਆ ਜਾ ਰਿਹਾ ਪੰਜਾਬ ਬਾਰੇ, ਜਾਂ ਮਾਨ ਸਾਹਿਬ ਲਗਾ ਲਓ, CM ਸਾਹਿਬ ਸਾਡੇ, ਭਗਵੰਤ ਮਾਨ ਸਾਹਿਬ, ਕਿ ਸ਼ੇਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਸ਼ੇਰ ਸਾਡੇ ਦੇਸ਼ ਦੇ CM ਹੋਣ, ਔਰ ਫਿਰ ਵੀ ਆਪਾਂ ਸੋਚੀ ਜਾ ਰਹੇ ਹਾਂ। ਕੱਲ੍ਹ ਦੇ ਨਿਊਜ਼ ਚੈਨਲ 'ਚ ਮੈਂ ਖਬਰ ਦੇਖੀ ਸੀ ਕਿ ਖਾਲਿਸਤਾਨ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਆਪਣੇ ਉਦੋਂ ਦੀ ਜਿਹੜੀਆਂ ਏਜੰਸੀਆਂ ਨੂੰ ਕਿਹਾ ਹੋਊਗਾ ਕਿ ਖਾਲਿਸਤਾਨ ਦੀ ਜਿਹੜੀ ਵੋਟਿੰਗ ਹੈ ਕੈਨੇਡਾ ਹੀ ਰੋਕੀ ਜਾਵੇ। ਮਤਲਬ ਮੈਂ ਕਹਿੰਦਾ ਵੋਟਿੰਗ ਕੈਨੇਡਾ 'ਚ ਹੋਵੇ, ਖਾਲਿਸਤਾਨ ਕੈਨੇਡਾ 'ਚ ਬਣੇ, ਜਾਂ ਅਮਰੀਕਾ 'ਚ ਬਣੇ, ਜਿੱਥੇ ਮਰਜ਼ੀ ਬਣੇ, ਸਾਡੇ ਪੰਜਾਬ 'ਚ ਨਾਮ ਨਾ ਹੋਵੇ। ਖੁਰਮੀ ਸਾਹਿਬ, ਮੈਂ ਇੱਕ ਬੇਨਤੀ ਤੁਹਾਨੂੰ ਇਹ ਚਾਹੁੰਦਾ ਵਾਂ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵਾਂ ਕਿ ਬੜੀ ਦੁਨੀਆ ਸਾਨੂੰ ਦੇਖਦੀ ਹੋਏਗੀ ਲਾਈਵ, ਅਤੇ ਉਸ ਤੋਂ ਬਾਅਦ ਬੜੇ ਸ਼ੇਅਰ ਵੀ ਹੋਣਗੇ, ਬੜੇ ਲੋਕ ਬੋਲਣਗੇ ਵੀ, ਕੋਈ ਚੰਗਾ ਹੀ ਬੋਲਣ, ਕੋਈ ਮਾੜਾ ਹੀ ਬੋਲਣਗੇ। ਤੁਸੀਂ ਇੱਕ ਚੀਜ਼ ਦੱਸੋ ਕਿ ਖਾਲਿਸਤਾਨ ਦਾ ਕੋਈ ਨਾਮ ਨਹੀਂ ਹੈ, ਕੋਈ ਲੈਣਾ ਨਹੀਂ ਹੈ, ਕੋਈ ਦੇਣਾ ਨਹੀਂ ਹੈ, ਇਹ ਫਿਰ ਦੁਬਾਰਾ ਕਿਉਂ ਮਾਹੌਲ ਖਰਾਬ ਕਰਨ ਦੀ ਗੱਲਾਂ ਵੱਲ ਜਾ ਰਿਹਾ, ਪੰਜਾਬ ਨੂੰ ਕਿਉਂ ਤੋੜ ਰਹੇ ਨੇ, ਕਿਉਂ ਕਰ ਰਹੇ ਨੇ, ਆਪਾਂ ਕਿੱਦਾਂ ਮਿਹਨਤ ਕਰਾ ਸੀ, ਕਿੱਦਾਂ ਰੋਕੀਏ, ਤਾਂ ਤੁਸੀਂ ਦੱਸੋ ਦੋ ਸ਼ਬਦ। ਜੈ ਸ਼੍ਰੀ ਰਾਮ ਅਰੋੜਾ ਜੀ, ਜੈ ਸ਼੍ਰੀ ਰਾਮ ਸਾਰੇ ਮੇਰੇ ਭਰਾਵਾਂ ਨੂੰ, ਮੇਰੇ ਸਨਾਤਨੀ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ ਅਤੇ ਸਿੱਖ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਇਹ ਮਾਹੌਲ ਖਰਾਬ ਹੋ ਰਿਹਾ ਪੰਜਾਬ ਦੇ ਵਿੱਚ ਅੱਜ, ਇਹ ਪਹਿਲੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਇਆ, ਜਦੋਂ ਭਿੰਡਰਾਂ ਵਾਲੇ ਨੂੰ ਸੈਂਟਰ ਦੀ ਸਰਕਾਰ ਨੇ ਪ੍ਰਮੋਟ ਕੀਤਾ ਪੰਜਾਬ ਦੇ ਵਿੱਚ, ਉਦੋਂ ਵੀ ਇਹ ਮਾਹੌਲ ਖਰਾਬ ਹੋਇਆ ਪੰਜਾਬ ਦੇ ਵਿੱਚ। ਪੋਲੀਟਿਕਸ ਦਾ ਲਾਲਚ ਦੇ ਕੇ ਸੈਂਟਰ ਗੌਰਮੈਂਟ ਕਾਂਗਰਸ ਜੀ ਨੂੰ ਲੈ ਕੇ ਆਈ ਪੰਜਾਬ ਦੇ ਵਿੱਚ, ਭਿੰਡਰਾਂ ਵਾਲੇ ਨੂੰ
उस वेले भी सेम यही पोजिशन सी, यूथ नू पिछे लगाया गया सीगा, पर जिहड़ी अज पोजिशन है वह उस तो भी ज्यादा वर्स्ट बनती जा रही है। अमृतपाल वर्गे नू लिया के पंजाब दे विच चाल लग रही है सरकारां दी या कुछ इदां दी एजेंसियां जिहड़ियां बाहर बैठ के काम करा रही ने। पर जिहड़ी सब तो ज्यादा दुख की गल है, सुप्रीम कोर्ट जिहड़ी साडी ऑनरेबल सुप्रीम कोर्ट है उन्होंने एक इदां दा ऑर्डर पास किया होया वा जिहदा हवाला दे के ये हर बार बच जाते ने, क्योंकि थानू पता है 84 तो बाद या उस तो पहले खालिस्तान का नारा लगाना, भिंडरांवाले की फोटो लगाना या कोई इदां दा पोस्टर लगाना बिल्कुल बैन सी पंजाब दे विच ते पूरे देश दे विच। एक चीज एक भारत सरकार ने कहता, ठीक है जी, एक भारत सरकार उस टाइम मानयोग इंदिरा गांधी प्राइम मिनिस्टर सी, एक भारत सरकार ने कहता भिंडरांवाला अत्तवादी है, ठीक है जी, क्या वो पंजाब च पोस्टर लगने जायज है? तुसी मैं तुहानू उही दस रहा अरोड़ा जी भी एक ना सुप्रीम कोर्ट ऑनरेबल ने ऑर्डर करता सीगा कि मंग रखनी जायज है, मंग कोई भी किसे रख सकदा वा कॉन्स्टिट्यूशन दे हिसाब नाल, पर जिहड़ी ओह हुण ऑर्डर हैगा वा ओह चीज पंजाब दा माहौल जिहड़ा खराब हो रहा है ਉਹ ਉਸ ਆਰਡਰ ਦਾ ਹਵਾਲਾ ਦੇ ਕੇ ਉਸ ਆਰਡਰ ਦਾ ਬਹਾਨਾ ਬਣਾ ਕੇ ਹੀ ਉਸ ਉਹ ਮਾਹੌਲ ਖਰਾਬ ਕੀਤਾ ਜਾ ਰਿਹਾ। ਉਹ ਆਰਡਰ ਇੱਕ ਸਿੰਪਲ ਸੀਗਾ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਐਸ ਪਰ ਕਨਸਟੀਟਿਊਸ਼ਨ ਮੰਗ ਰੱਖੀ ਜਾ ਸਕਦੀ ਹੈ, ਪਰ ਹੁਣ ਕੀ ਹੋ ਰਿਹਾ ਵੈ ਉਹ ਮੰਗ ਨੂੰ ਹਿੰਦੂਆਂ ਦਾ ਜਾਂ ਜਿਹੜੀਆਂ ਹੋਰ ਕਮਿਊਨਿਟੀਜ਼ ਨੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਉਹਨਾਂ 'ਚ ਪੈਦਾ ਕਰਕੇ ਹਿੰਦੂਆਂ ਨੂੰ ਅਤੇ ਚਾਹੇ ਉਹ ਕ੍ਰਿਸ਼ਚਨ ਹੈ ਚਾਹੇ ਉਹ ਦੂਸਰੀਆਂ ਕਮਿਊਨਿਟੀਜ਼ ਨੇ ਉਹਨਾਂ ਦੇ ਉੱਤੇ ਡਰ ਦਾ ਮਾਹੌਲ ਪੈਦਾ ਕਰਕੇ ਉਹਨਾਂ ਦੇ ਉੱਤੇ ਥੋਪਿਆ ਜਾ ਰਿਹਾ, ਤਲਵਾਰਾਂ ਲੈ ਕੇ ਸੜਕਾਂ ਦੇ ਉੱਤੇ ਮੁਜ਼ਾਹਰੇ ਕਰਨੇ ਖਾਲਿਸਤਾਨ ਦੇ ਨਾਲ, ਇਹ ਕਿਤੇ ਵੀ ਸੁਪਰੀਮ ਕੋਰਟ ਨੇ ਨਹੀਂ ਕਿਹਾ ਸੀਗਾ। ਧਮਕੀਆਂ ਦੇਣੀਆਂ ਦੂਸਰੇ ਕਮਿਊਨਿਟੀਜ਼ ਨੂੰ, ਚਾਹੇ ਉਹ ਹਿੰਦੂ ਸਾਡੀ ਕਮਿਊਨਿਟੀ ਹੈ ਚਾਹੇ ਕ੍ਰਿਸ਼ਚਨ ਕਮਿਊਨਿਟੀ ਹੈ, ਉਹਨਾਂ ਦੇ ਧਾਰਮਿਕ ਕੰਮ ਬੰਦ ਕਰਨੇ। ਤੁਸੀਂ ਕੱਲ੍ਹ ਦੇਖਿਆ ਕਰਵਾ ਚੌਥ ਦੇ ਉੱਤੇ ਐਸ ਜੀ ਪੀ ਸੀ ਦੇ ਇੱਕ ਜਨਰਲ ਸੈਕਟਰੀ ਨੇ ਇੱਕ ਭਾਈ ਨੇ ਜਿਹਨੇ ਆਪਣੇ ਆਪ ਨੂੰ ਭਾਈ ਕਹਿੰਦਾ ਪਿਆ ਵਾ ਉਹਨੇ ਗਲਤ ਸ਼ਬਦਾਵਲੀ ਯੂਜ਼ ਕੀਤੀ। ਕੋਈ ਕਈ ਇੱਦਾਂ ਦੀਆਂ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਾੜਾ ਮਾਹੌਲ ਪੰਜਾਬ 'ਚ ਬਣਾਉਣ ਲਈ ਹਿੰਦੂਆਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਇਹ ਸਾਰੇ ਚੀਜ਼ਾਂ ਦੇ ਕਰਕੇ ਪੰਜਾਬ ਦੇ ਵਿੱਚ ਜਿੰਨੀ ਵੀ ਇੰਡਸਟਰੀ ਆ ਉਹ ਸਾਡੀ ਭੱਜ ਰਹੀ ਹੈ ਪੰਜਾਬ ਛੱਡ ਕੇ, ਇੰਨਾ ਡਰ ਦਾ ਮਾਹੌਲ ਹੈ। ਕੋਈ ਵੀ ਵੱਡੀ ਇੰਡਸਟਰੀਸ ਅੱਜ ਪੰਜਾਬ ਦੇ ਵਿੱਚ ਆਪਣੀ ਯੂਨਿਟ ਨਹੀਂ ਲਗਾਉਣਾ ਚਾਹੁੰਦਾ ਜਿਹਦੇ ਕਰਕੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਹੈ, ਔਰ ਉਸ ਬੇਰੁਜ਼ਗਾਰੀ ਕਰਕੇ ਪੰਜਾਬ 'ਚ ਨਸ਼ਾ ਅਤੇ ਕ੍ਰਾਈਮ ਵੱਧ ਰਿਹਾ ਵੈ। ਸਾਡੀ ਸੈਂਟਰ ਗੌਰਮੈਂਟ ਦੀ ਏਜੰਸੀਆਂ ਆਲਰੇਡੀ ਕਹਿ ਚੁੱਕੀਆਂ ਨੇ ਕਿ ਜਿਹੜਾ ਅੰਮ੍ਰਿਤਪਾਲ ਆਇਆ ਵੈ ਇਹ ਕਿਸੇ ਨਾ ਕਿਸੇ ਸਾਜਿਸ਼ ਦੇ ਅੰਡਰ ਆਇਆ ਵੈ, ਇਹ ਉਹਦੀ ਇਹਨਾਂ ਨੇ ਇੰਟੈਲੀਜੈਂਸ ਤੋਂ ਰਿਪੋਰਟ ਮੰਗਾਈ ਹੋਈ ਹੈ। ਸਟੇਟ ਗੌਰਮੈਂਟ ਇਹਦੀ ਇੰਟੈਲੀਜੈਂਸ ਤੋਂ ਰਿਪੋਰਟ ਮੰਗਾ ਚੁੱਕੀ ਹੈ। ਕਈ ਮੰਤਰੀ ਸੀਐਮ ਸਾਹਿਬ ਇਹਦੇ ਅਗੇਂਸਟ ਅੰਮ੍ਰਿਤਪਾਲ ਦੇ ਅਗੇਂਸਟ ਕਹਿ ਚੁੱਕੇ ਨੇ ਕਿ ਇਹ ਬਾਹਰੋਂ ਪਲੈਨ ਕਰਕੇ ਭੇਜਿਆ ਹੋਇਆ ਬੰਦਾ ਵੈ, ਪਰ ਪਤਾ ਨਹੀਂ ਕਿਉਂ ਇਸ ਬੰਦੇ ਨੂੰ ਫਿਰ ਵੀ ਨੱਥ ਨਹੀਂ ਪਾਈ ਜਾ ਰਹੀ। ਸ਼ਰੇਆਮ ਇਹ ਸਟੇਜਾਂ ਤੇ ਖੜ ਕੇ ਹਿੰਦੂਆਂ ਦੇ ਅਗੇਂਸਟ, ਕ੍ਰਿਸਚਨ ਦੇ ਅਗੇਂਸਟ, ਮੁਸਲਮਾਨਾਂ ਦੇ ਅਗੇਂਸਟ, ਦੂਜੀਆਂ ਕਮਿਊਨਿਟੀਜ਼ ਦੇ ਅਗੇਂਸਟ ਬੋਲਦਾ, ਇਹਨੂੰ ਰੋਕਿਆ ਨਹੀਂ ਜਾਂਦਾ, ਇਹਦੀ ਸਟੇਜ ਲਗਾਉਣ ਦਾ ਹੁਕਮ ਕਿੱਥੋਂ ਆਉਂਦਾ ਵੈ, ਕੌਣ ਇਹਨੂੰ ਪਰਮਿਟ ਕਰਦਾ ਵੈ, ਕੌਣ